ਹਾਂਜੀ, ਹੁਣ ਹੋ ਜਾਓ ਦੱਸੋ ਜੀ। ਹੋਪ ਐਵਰੀਬਾਡੀ ਹੈਡ ਅ ਗੁੱਡ ਕ੍ਰਿਸਮਸ। ਸਾਰੇ ਹੌਲੀਡੇ ਵਧੀਆ ਚੱਲ ਰਹੇ ਆ। ਜਿਹੜੇ ਕੰਮਾਂ ਤੇ ਜਾਂਦੇ ਆ ਉਹਨਾਂ ਦੇ ਕੰਮ ਵਧੀਆ ਚੱਲ ਰਹੇ ਆ, ਜਿਹੜੇ ਕੰਮਾਂ ਤੋਂ ਘਰ ਬੈਠੇ ਆ ਸਾਡੇ ਵਰਗੇ ਉਹਨਾਂ ਦੇ ਵੀ ਟਾਈਮ ਵਧੀਆ ਨਿਕਲ ਰਿਹਾ ਆ। there's a free signal group, ਇੱਕ free signal group ਆ। ਜੇ ਪ੍ਰੀਮੀਅਮ ਵਨ ਜੁਆਇਨ ਕਰਨਾ ਚਾਹੁੰਦੇ ਹੋ ਤਾਂ £100 ਪਰ ਮੰਥ ਆ। ਯਾ ਜਿੱਦਾਂ ਸਾਰੇ ਜਣੇ ਕਰਦੇ ਸੀਗੇ ਓਬਵੀਅਸਲੀ। ਯੂਐਸ ਮਾਰਕੀਟ ਮੈਨੂੰ ਬਹੁਤ ਜ਼ਿਆਦਾ ਐਪਸ ਨਹੀਂ ਪਤਾ। ਯੂਐਸ ਮਾਰਕੀਟ ਦੇ ਵਿੱਚ ਇੱਕ ਤਾਂ ਵੈਬਬੁੱਲ ਆ, ਦੂਜੀ ਰੋਬਿਨਹੁੱਡ ਆ। ਯੂ ਕੈਨ ਯੂਜ਼ them ਤੇ ਦੋਨੋਂ ਐਪਸ ਕਾਫੀ ਪੋਪੂਲਰ ਆ। ਸੋ I don't know if somebody else can suggest it in America. Market should be okay this year. Not, I won't say it will be fully recovered, but it will be still a lot better comparing to the last year what we faced already. ਹਾਂਜੀ, ਪੇਡ ਗਰੁੱਪ ਵੀ ਮੇਰਾ ਹੀ ਹੈ ਜੀ। ਯਾ ਆਪਾਂ ਗੱਲ ਕਰਦੇ ਸੀਗੇ ਕਿ ਓਬਵੀਅਸਲੀ ਕਾਫੀ ਜਣੇ ਨੇ ਮੈਸੇਜ ਭੇਜਿਆ ਕਿ ਐਪ ਯੂਜ਼ ਕਰਨ ਦੇ ਤੁਸੀਂ ਇੰਗਲੈਂਡ ਦੇ ਵਿੱਚ ਯੂ ਕੈਨ ਯੂਜ਼ eToro। ਉਹ ਤੋਂ ਇਲਾਵਾ Trade 212 ਵੀ ਆ। ਦੋਨੇ ਹੀ ਐਪਸ ਤੁਸੀਂ ਸਟਾਕ ਬਾਏ ਕਰਨ ਲਈ ਯੂਜ਼ ਕਰ ਸਕਦੇ ਹੋ। ਪੇਡ ਗਰੁੱਪ ਜਿਹੜਾ £100 ਆ ਪਰ ਮੰਥ, ਤੇ ਦੂਜੇ ਗਰੁੱਪ ਜਿਹੜੇ ਸਾਰੇ ਫ੍ਰੀ ਆ। ਐਵਰੀ ਅਦਰ ਗਰੁੱਪ ਜਿੱਥੇ ਵੀ ਮੈਂ ਐਨਾਲਿਸਿਸ ਪਾਉਣਾ ਆਪਣੇ, ਜਾਂ ਇੱਕ ਫ੍ਰੀ ਗਰੁੱਪ ਵੀ ਮੈਂ ਬਣਾਇਆ ਹੋਇਆ ਜਿੱਥੇ ਮੈਂ 1 ਜਾਂ 2 ਸਿਗਨਲ ਐਵਰੀਡੇ ਭੇਜਦਾ ਆ, ਐਨਾਲਿਸਿਸ ਬੇਸਿਕਲੀ। ਤੇ ਹਾਂਜੀ ਜੀ, ਆਮ ਬੈਕ। ਟੈਸਲਾ ਦਾ ਸਟਾਕ ਓਬਵੀਅਸਲੀ ਟੈਸਲਾ ਹੈਜ਼ ਡਿਸਪੋਇੰਟਡ, ਪਰ ਮੇਰੇ ਹਿਸਾਬ ਨਾਲ 120 ਦਾ ਜਿਹੜਾ ਟਾਰਗੇਟ ਹੈ ਹੁਣ ਟੈਸਲਾ ਦਾ, and that's the confirmation of bear market as well ਕਿ ਟੈਸਲਾ ਦਾ ਸਟਾਕ ਇੱਕ ਇਦਾਂ ਦਾ ਸਟਾਕ ਸੀ ਜਿਹੜਾ ਐਕਚੁਅਲੀ ਸਾਰੀ ਮਾਰਕੀਟ ਦੇ ਵਿੱਚ ਮਾਰਕੀਟ ਦੇ ਅਗੇਂਸਟ ਹੋਲਡ ਕਰਕੇ ਰੱਖਦਾ ਸੀਗਾ। ਲਾਸਟ ਈਅਰ ਸਾਰਾ ਸਾਲ ਟੈਸਲਾ ਦੇ ਸਟਾਕ ਨੇ ਹੀ ਐਕਚੁਅਲੀ ਵਧੀਆ ਪਰਫਾਰਮੈਂਸ ਦਿੱਤੀ ਸੀਗੀ ਕੰਪੇਅਰਿੰਗ ਟੂ ਅਦਰ ਸਟਾਕ, ਪਰ whole year Tesla stock dropped over 60% now. ਤੇ I think after ਜਦੋਂ ਇਹਨਾਂ ਨੇ ਸਪਲਿਟ ਕੀਤਾ ਆ, ਸਪਲਿਟ ਤੋਂ ਬਾਅਦ ਇਟ ਨੈਵਰ ਰਿਕਵਰਡ। ਤੇ ਇਸ ਕਰਕੇ ਕਈ ਵਾਰ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ split ਜਿਹੜਾ ਆ it doesn't work all the time, especially split does work most of the time, ਪਰ ਰੀਸੈਂਟਲੀ ਬਿਕਾਜ਼ ਮਾਰਕੀਟ ਜਿਹੜੀ ਸੀ ਕਾਫੀ ਸਟਰਗਲ ਕਰ ਰਹੀ ਸੀਗੀ, ਇਸ ਕਰਕੇ ਜੋ ਗੂਗਲ ਦਾ ਸਪਲਿਟ ਹੋ ਗਿਆ, ਐਮਾਜ਼ਨ ਦਾ ਸਪਲਿਟ ਹੋ ਗਿਆ। we all been waiting from years, Google and Apple split, ਤੇ ਪਰ sorry Google and Amazon split, ਪਰ nothing worked this year. That's it. ਇਸ ਸਾਲ obviously it's all over the world around market, economy has been struggling after COVID. The recovery from COVID never actually happened properly. ਉਸ ਕਰਕੇ ਫਿਰ ਉਦੋਂ ਬਾਅਦ ਜਿਹੜੀ ਰਿਕਵਰੀ ਹੋਈ ਵੀ ਆ, it brings so much inflation up and stuff. ਤੇ ਹੁਣ countries have to rethink, especially countries like China. India is becoming a big player, taking advantage of China's drop down from the international market. ਤੇ ਉਹਦੇ ਨਾਲ ਇਹਨਾਂ ਕੰਟਰੀਆਂ ਨੂੰ ਥੋੜਾ ਜਿਹਾ they have to make a plan ਕਿ how to increase the demand and reduce the inflation. ਬਿਕਾਜ਼ ਜਿੰਨਾ ਚਿਰ ਇਨਫਲੇਸ਼ਨ ਨਹੀਂ ਰਿਡਿਊਸ ਹੁੰਦੀ ਉਹਨਾਂ ਚਿਰ ਇਹ ਕੋਈ ਵੀ ਕੰਟਰੀਆਂ ਜਿਹੜੀਆਂ ਆ ਇੰਡਸਟਰੀਅਲ ਪ੍ਰੋਡਕਸ਼ਨ ਨੂੰ ਨਹੀਂ ਵਧਾ ਸਕਦੀਆਂ। ਸਿੰਪਲ ਰੀਜ਼ਨ ਇਜ਼ ਇਫ ਦੇਰ ਇਜ਼ ਨੋ ਡਿਮਾਂਡ, ਉਹਨਾਂ ਚਿਰ ਉਹ ਚੀਜ਼ ਦੀ ਪ੍ਰੋਡਕਸ਼ਨ ਬਣਾਉਣ ਦਾ ਕੋਈ ਫਾਇਦਾ ਨਹੀਂ। ਪ੍ਰੋਡਕਸ਼ਨ ਵਧੂਗੀ, ਪ੍ਰਾਈਸ ਡਰੋਪ ਹੋਊਗੀ, ਫੇਰ ਡਿਮਾਂਡ ਵਧਣੀ ਆ। ਤਾਂ ਜਾਂ ਅਦਰ ਵੇ ਅਰਾਊਂਡ ਕਿ ਪਹਿਲਾਂ ਪ੍ਰਾਈਸ ਡਰੋਪ ਹੋਵੇ ਚੀਜ਼ਾਂ ਦੀ ਤੇ ਫੇਰ ਪ੍ਰੋਡਕਸ਼ਨ ਵਧਾਈ ਜਾ ਸਕਦੀ ਆ। ਸੋ ਇਟਸ ਵੈਰੀ ਕੰਪਲੀਕੇਟਡ ਆਲ ਅਰਾਊਂਡ ਦ ਵਰਲਡ ਇਕੋਨਮੀਜ਼ ਐਟ ਦ ਮੋਮੈਂਟ। ਹਾਂਜੀ, you can join my premium group. Anybody can join my premium group, ਪਰ I recommend ਜੇ ਤੁਸੀਂ ਪਹਿਲਾਂ ਨਹੀਂ ਕਦੀ ਟ੍ਰੇਡਿੰਗ ਕੀਤੀ ਫੇਰ ਨਹੀਂ ਤੁਹਾਨੂੰ ਫਾਇਦਾ ਮੇਰਾ ਪ੍ਰੀਮੀਅਮ ਗਰੁੱਪ ਜੁਆਇਨ ਕਰਨ ਦਾ। ਜੇ ਤੁਸੀਂ ਪਹਿਲਾਂ ਟ੍ਰੇਡਿੰਗ ਸਿੱਖਣਾ ਚਾਹੁੰਦੇ ਆ ਜਾਂ ਟ੍ਰੇਡਿੰਗ ਨਹੀਂ ਕੀਤੀ ਕਦੀ, ਮੈਂ ਬਹੁਤ ਸਾਰੀਆਂ ਵੀਡੀਓ ਆਪਣੇ YouTube ਚੈਨਲ ਤੇ ਬਣਾਈਆਂ ਆ।
ਮੇਰੇ ਟੈਲੀਗ੍ਰਾਮ ਚੈਨਲਸ ਵੀ ਹੈਗੇ ਆ, ਮੇਰੀ ਵੈਬਸਾਈਟ tandadigrade.com ਦੇ ਉੱਤੇ ਜਾ ਕੇ ਤੁਸੀਂ ਉਹ ਸਾਰੇ ਹੀ ਮੇਰੇ ਫ੍ਰੀ ਚੈਨਲ ਜਿਹੜੇ ਪਹਿਲਾਂ ਜੁਆਇਨ ਕਰੋ। ਪਹਿਲਾਂ ਉਹਦੀ ਫ੍ਰੀ ਚੈਨਲ ਜਿਹੜੇ ਮੈਂ ਬਣਾਏ ਆ, ਫ੍ਰੀ ਇਨਫੋਰਮੇਸ਼ਨ ਦਿੰਦਾ ਜਿੰਨੀ ਮੈਂ, ਉਹਦੀ ਟਰਾਈ ਕਰੋ ਐਡਵਾਂਟੇਜ ਲੈਣ ਦੀ, ਕਿਉਂਕਿ ਜਿੰਨਾ ਚਿਰ ਤੁਸੀਂ ਫ੍ਰੀ ਇਨਫੋਰਮੇਸ਼ਨ ਦੀ ਐਡਵਾਂਟੇਜ ਨਹੀਂ ਲੈਂਦੇ, ਉਹਨਾਂ ਚਿਰ ਤੁਹਾਨੂੰ ਪੇਡ ਕਰਨ ਦਾ ਕੋਈ ਫਾਇਦਾ ਨਹੀਂ। ਇਹੀ ਚੀਜ਼ਾਂ ਮੈਂ ਬਾਕੀ ਜਿਹੜੇ ਐਪਸ ਵਗੈਰਾ ਵੀ ਹੁੰਦੀਆਂ ਜਿੱਥੇ ਪੇਡ ਪ੍ਰੀਮੀਅਮ ਮੈਂਬਰਸ਼ਿਪ ਮਿਲਦੀ ਆ, ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਕਿ ਜਿੰਨਾ ਚਿਰ ਤੁਸੀਂ ਉਸ ਐਪ ਦੀ ਫ੍ਰੀ ਮੈਂਬਰਸ਼ਿਪ ਜਿਹੜੀ ਆ, ਫ੍ਰੀ ਇਨਫੋਰਮੇਸ਼ਨ ਮਿਲਦੀ ਆ, ਉਹਦੀ ਐਡਵਾਂਟੇਜ ਨਹੀਂ ਲੈ ਸਕਦੇ, ਉਹਨਾਂ ਚਿਰ ਤੁਹਾਨੂੰ ਪ੍ਰੀਮੀਅਮ ਪੇ ਕਰਨ ਦਾ ਕੋਈ ਫਾਇਦਾ ਨਹੀਂ। ਯੂ ਜਸਟ ਵੇਸਟਿੰਗ ਯੂਰ ਮਨੀ ਜਸਟ ਫॉर द ਸੇਕ ਆਫ ਬੀਇੰਗ ਅ ਪ੍ਰੀਮੀਅਮ ਮੈਂਬਰ। ਮੇਰਾ ਕੋਈ ਏਡਾ ਕੋਈ ਹੈ ਨਹੀਂਗਾ, ਅੱਜ ਓਨਲੀ ਚਾਰਜ £100 ਮੰਥ, ਤੇ ਨੋਰਮਲੀ 1-2 ਟ੍ਰੇਡ ਦੇ ਵਿੱਚ ਯੂ ਜਸਟ ਮੇਕ ਦੈਟ ਮਨੀ ਆਊਟ। ਪਰ ਉਹਦੇ ਲਈ ਤੁਹਾਨੂੰ ਐਕਸਪਰਟ ਹੋਣਾ ਪੈਂਦਾ ਥੋੜਾ ਜਿਹਾ, ਪਹਿਲਾਂ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ, ਪਹਿਲਾਂ ਪਤਾ ਹੋਣਾ ਚਾਹੀਦਾ ਤੁਸੀਂ ਕਰਦੇ ਕੀ ਆ। ਇਟਸ ਵੈਰੀ ਇੰਪੋਰਟੈਂਟ ਟੂ ਲਰਨ ਟ੍ਰੇਡਿੰਗ। ਸਾਡੇ ਪੰਜਾਬੀਆਂ ਨੂੰ ਤਾਂ ਹਾਲੇ ਤੱਕ ਵੀ ਸਾਡੇ ਪੰਜਾਬੀਆਂ ਦਾ ਮਾਈਂਡਸੈਟ ਜਿਹੜਾ ਟ੍ਰੇਡਿੰਗ ਦੇ ਫਾਈਨੈਂਸ਼ੀਅਲ ਮਾਰਕੀਟ ਬਾਰੇ ਬਹੁਤ ਨੈਗੇਟਿਵ ਆ। ਮੈਂ ਦੇਖਿਆ ਕਿ ਕਾਫੀ ਮੁੰਡੇ ਆਪਣੇ ਜਿਹੜੇ ਹੈਗੇ ਆ, ਦੇ ਵੈਰੀ ਐਕਟਿਵ ਨਾਓ ਡੇਜ਼, ਪਰ ਬਹੁਤ ਬਹੁਤ ਵਾਰੀ ਲੋਕੀ ਸਿਰਫ ਇੱਕ ਸੁਪਨਾ ਦਿਖਾ ਕੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਪਾਉਂਦੇ ਆ। ਪਰ ਲੈਟ ਮੀ ਟੈਲ ਯੂ ਓਨੈਸਟਲੀ, ਇਟਸ ਨਾਟ ਅ ਡ੍ਰੀਮ, ਇਟਸ ਅ ਬਿਜ਼ਨਸ। ਇਟ ਫੁਲਫਿਲ ਯੂਰ ਡ੍ਰੀਮਸ। ਇਹ ਆ ਕਿ ਟ੍ਰੇਡਿੰਗ ਦੇ ਵਿੱਚ ਇਹ ਆ ਕਿ ਕੋਈ ਵੀ ਜਾਣਾ ਵਧੀਆ ਤਰੀਕੇ ਦੇ ਨਾਲ, ਵਧੀਆ ਟਾਈਮ ਦੇ ਉੱਤੇ, ਵਧੀਆ ਐਜੂਕੇਸ਼ਨ ਦੇ ਨਾਲ, ਵਧੀਆ ਸਟ੍ਰੈਟਜੀਜ਼ ਦੇ ਨਾਲ ਉਹਨੂੰ ਇੰਪਲੀਮੈਂਟ ਕਰਕੇ ਵਧੀਆ ਤਰੀਕੇ ਨਾਲ ਪੈਸੇ ਬਣਾ ਸਕਦਾ। ਹਾਂਜੀ, ਟ੍ਰੇਨਿੰਗ ਮੈਂ ਕਰ ਰਿਹਾ। ਟ੍ਰੇਨਿੰਗਸ ਮੇਰੀ ਹੁਣ ਇੱਕ 28 ਤੇ 29 ਤਰੀਕ ਨੂੰ ਟ੍ਰੇਨਿੰਗ ਆ, ਤੇ ਅਗਲੀ ਟ੍ਰੇਨਿੰਗ ਮੇਰੀ ਨੈਕਸਟ ਮੰਥ ਹੋਏਗੀ ਫॉर ਆਸਟ੍ਰੇਲੀਅਨ ਐਂਡ ਨਿਊਜ਼ੀਲੈਂਡ ਦੇ ਟਾਈਮ ਜ਼ੋਨ, ਉੱਧਰ ਦੇ ਲੋਕਾਂ ਲਈ। that will be end of Jan, towards the end of January। ਤੇ I'm trying to do trainings as many as possible। ਮੇਰੀਆਂ ਉੱਦਾਂ ਵੀ ਕਾਫੀ ਵੀਡੀਓਜ਼ ਮੈਂ ਪਾਉਂਦਾ ਰਹਿੰਦਾ ਆ। ਸਮਝ ਨਹੀਂ ਆਉਂਦਾ, that's something very unfortunate I would say। ਕਿਉਂਕਿ ਟ੍ਰੇਡਿੰਗ ਜਿਹੜੀ ਕਰਨੀ ਆ, ਤੁਹਾਨੂੰ ਪਹਿਲਾਂ ਡੈਮੋ ਤੇ ਕਰਨੀ ਚਾਹੀਦੀ ਆ। ਇਸੇ ਕਰਕੇ ਮੈਂ ਹਰ ਇੱਕ ਜਿਹੜੀ ਇੱਕ ਚੀਜ਼ ਬਾਰ-ਬਾਰ ਸਾਰਿਆਂ ਨੂੰ ਕਹਿੰਦਾ ਰਹਿੰਦਾ ਆ ਕਿ ਡੈਮੋ ਦੇ ਉੱਤੇ ਟ੍ਰੇਡਿੰਗ ਕਰਨੀ ਬਹੁਤ ਬਹੁਤ ਜ਼ਰੂਰੀ ਆ। ਪਹਿਲਾਂ ਘੱਟੋ ਘੱਟ ਵੀ ਨਹੀਂ ਤਾਂ 1 ਮਹੀਨਾ, ਹਨਾ, 1 ਮਹੀਨਾ ਪਹਿਲਾਂ ਡੈਮੋ ਦੇ ਉੱਤੇ ਟ੍ਰੇਡਿੰਗ ਕਰੋ, ਲਰਨ ਕਰੋ ਉਹਦੀਆਂ ਟੈਕਨੀਕਸ, ਕਿ ਟ੍ਰੇਡ ਕਿੱਦਾਂ ਖੋਲੀ ਦੇ ਆ, ਕਿੱਦਾਂ ਬੰਦ ਕਰੀਦੇ ਆ, ਤੇ ਉਹ ਸਾਰਾ ਕੁਛ ਦੇਖਣਾ ਪੈਂਦਾ। ਹਾਂਜੀ, ਜਿਨ੍ਹਾਂ ਨੇ ਮੈਨੂੰ ਮੈਸੇਜ ਭੇਜੇ ਆ, I will try to reply messages tomorrow or day after, ਹਨਾ। ਤੇ ਨੋ ਸੌਰੀ, ਡੇ ਆਫਟਰ ਮੇਰੀ ਟ੍ਰੇਨਿੰਗ ਆ, 2 ਦਿਨ ਫਿਰ ਮੈਂ ਬਿਜ਼ੀ ਹੋਣਾ ਆ। ਟ੍ਰੇਨਿੰਗ ਕੈਨੇਡਾ, ਟ੍ਰੇਨਿੰਗ ਕੈਨੇਡੀਅਨ ਪੀਪਲ, ਅਮਰੀਕਨ ਪੀਪਲ on 28th and 29th। ਤੇ ਕ੍ਰਿਪਟੋ ਵੀ ਸੇਮ ਹੀ ਆ। ਇਟਸ ਆਲ everything related to stock, everything related to stock market। crypto market is no separate from stock market। ਜੇ stock market ਚ ਰਿਕਵਰੀ ਆਉਂਦੀ ਆ ਤਾਂ crypto shows some recovery, otherwise crypto stays down dead as well। NGAS, I think it will go up the prices now। ਅਮਰੀਕਾ ਦੇ ਵਿੱਚ ਕਾਫੀ ਸਟੋਰਮਸ ਆਏ ਆ, ਕੈਨੇਡਾ ਦੇ ਵਿੱਚ ਕਾਫੀ ਸਨੋ ਸਟੋਰਮ ਆਏ ਆ। ਜਦੋਂ ਇਦਾਂ ਦੀ ਵੈਦਰ ਚੇਂਜ ਹੁੰਦਾ ਆ, ਉਹਦੇ ਨਾਲ ਕੀ ਹੁੰਦਾ ਕਿ ਡਿਮਾਂਡ ਬਹੁਤ ਵੱਧ ਜਾਂਦੀ ਗੈਸ ਦੀ। ਤੇ ਹਾਂ, ਇਹ ਜ਼ਰੂਰ ਆ ਕਿ ਜੇ ਸਟੋਰਮ ਜਿੱਦਾਂ ਆਹ ਹੁਣ ਆਇਆ ਆ, ਇਹਦੀ ਡਿਮਾਂਡ ਤੇ ਜਿੱਦਾਂ ਹੁਣ ਜਨਵਰੀ ਦੇ ਵਿੱਚ ਆਪਾਂ ਜਾਣਾ ਆ, ਉਹਦੀ ਫਿਰ ਗੈਸ ਦੀ ਡਿਮਾਂਡ ਘਟਣੀ ਸ਼ੁਰੂ ਹੋ ਜਾਣੀ ਆ। ਉਹ ਹੋ ਸਕਦਾ ਕਿ ਉਸ ਰੀਜ਼ਨ ਦੇ ਨਾਲ ਗੈਸ ਦੀ ਪ੍ਰਾਈਸ ਹਿੱਟ ਹੋ ਸਕਦੀ ਹੈ ਟੈਂਪਰੇਰੀਲੀ, ਪਰ ਓਵਰਆਲ ਗੈਸ ਦੀ ਪ੍ਰਾਈਸ ਹੈਜ਼ ਟੂ ਗੋ ਅਪ, ਕਿਉਂਕਿ ਦਿਸ ਈਅਰ ਹੈਜ਼ ਬੀਨ ਪ੍ਰੈਡਿਕਟਡ ਵਨ ਆਫ ਦਾ ਕੋਲਡੈਸਟ ਈਅਰ ਵੀ ਗੋਇੰਗ ਟੂ ਫੇਸ। ਹੁਣ ਜਿਹੜੇ ਆਉਣ ਵਾਲੇ 2 ਮਹੀਨੇ ਆ, 3 ਮਹੀਨੇ, ਸੋ ਜਿੰਨੀ ਵੀ ਗੈਸ ਦੀ ਡਿਮਾਂਡ ਵਧਣੀ ਆ, ਉਨੀ ਪ੍ਰਾਈਜ਼ਾਂ ਵਧਣੀਆਂ। ਸੋ ਆ ਆਲਰੇਡੀ ਗਰੁੱਪ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਰਹਿੰਦਾ ਟਾਈਮ ਟੂ ਟਾਈਮ, whenever I opening taking any NGAS trade। ਜੇ ਤੁਸੀਂ ਗਰੁੱਪ 'ਚ ਨਹੀਂ ਹੈਗੇ, ਇਸ ਫ੍ਰੀ ਗਰੁੱਪਸ ਟਾਂਡਾ ਦੀ ਗ੍ਰੇਟ, ਉੱਥੇ ਮੇਰੀ ਵੈਬਸਾਈਟ ਹੈ tandadigrade.com ਦੇ ਉੱਤੇ ਜਾ ਕੇ ਸਾਰੇ ਮੇਰੇ ਗਰੁੱਪਾਂ ਦੇ ਲਿੰਕ ਉੱਥੇ ਹੈਗੇ ਆ। So you can just click on the links, join my social media। Make sure don't search me in social media and then look for my profiles, ਕਿਉਂਕਿ ਕਾਫੀ ਡੁਪਲੀਕੇਟ ਲੋਕਾਂ ਨੇ ਪ੍ਰੋਫਾਈਲਾਂ ਬਣਾਈਆਂ ਹੋਈਆਂ ਮੇਰੇ ਨਾਂ ਦੇ ਉੱਤੇ, ਤੇ you have to be very careful। ਹਾਂਜੀ, ਜੇ ਵੌਇਸ ਨੋਟ ਭੇਜਿਆ ਕੋਈ ਗੱਲ ਨਹੀਂ, ਮੈਂ I will reply definitely। ਜਦੋਂ ਵੀ ਮੇਰੇ ਕੋਲ ਟਾਈਮ ਮਿਲਿਆ ਮੈਂ ਟਰਾਈ ਕਰਦਾ ਹੁੰਦਾ ਜਿੰਨੇ ਮੈਸੇਜ ਰਿਪਲਾਈ ਹੋਣ। I've been bit down today, ਅੱਜ ਥੋੜ੍ਹਾ ਗਲ ਜਿਹਾ ਖਰਾਬ ਸੀ, so I've been taking it easy। ਕਿਉਂਕਿ ਮੈਂ ਟ੍ਰੇਨਿੰਗ ਕਰਨੀ ਆ 2 ਦਿਨ, ਫਿਰ ਮੈਨੂੰ ਬੋਲਣਾ ਪੈਣਾ ਲਗਾਤਾਰ 8 ਘੰਟੇ 16 ਘੰਟੇ 2 ਦਿਨ। So that's why I was taking it a bit easy today।
ਹਾਂਜੀ, ਮੇਰੀ ਐਨਕੈਸ ਦੀ ਓਪਨ ਆ, ਡਿਡ ਸ਼ੇਅਰਡ ਇਨ ਸਿਗਨਲ ਗਰੁੱਪ। ਮੈਂ ਉਹ 'ਚ ਸ਼ੇਅਰ ਕੀਤੀ ਸੀਗੀ ਕਿ ਜਿਹੜਾ ਟ੍ਰੇਨਿੰਗ ਗਰੁੱਪ ਆ ਉਹਦੇ 'ਚ ਵੀ ਮੈਂ ਸਪੋਟ ਕੀਤਾ ਸੀ ਸ਼ੇਅਰ ਕਿ ਕਿੱਦਾਂ ਸਪੋਟ ਕਰੀਦਾ ਆ ਐਨਕੈਸ ਦਾ, ਕਿ ਇਟਸ ਗੋਇੰਗ ਅਪ ਔਰ ਇਟਸ ਗੋਇੰਗ ਡਾਊਨ। ਟੂਰ ਬਹੁਤ ਵਧੀਆ ਸੀ ਜੀ, ਟੂਰ ਬਹੁਤ ਵਧੀਆ ਸੀਗਾ। ਟਾਈਮ ਨਾਲ ਨਹੀਂ ਨਿਕਲੇ ਅਸੀਂ, 2 ਦਿਨ ਪਹਿਲਾਂ ਨਿਕਲੇ ਅਮਰੀਕਾ 'ਚੋਂ, ਨਹੀਂ ਤਾਂ ਅਸੀਂ ਵੀ ਉੱਥੇ ਹੀ ਸਟਕ ਹੋ ਜਾਣਾ ਸੀਗਾ। ਫਲਾਈਟਾਂ ਡਾਊਨ ਹੋ ਗਈਆਂ, ਸਾਰਾ ਕੁਛ ਸਟੋਰਮ ਆ ਗਿਆ ਐਨ ਪ੍ਰੋਪਰ -9-10 ਡਿਗਰੀ ਸੀਗਾ ਨਿਊਯਾਰਕ 'ਚ ਕੱਲ੍ਹ ਪਰਸੋਂ, ਤਾਂ ਲੱਕੀ ਰਹਿ ਗਿਆ। ਹਾਂਜੀ, ਜਾਪਾਨ ਦੀ ਜਿਹੜੀ ਉਹਦੀ ਫਿਜ਼ੀਕਲ ਪਾਲਿਸੀ ਆ, ਬੈਂਕ ਆਫ ਜਾਪਾਨ ਜਿਹੜੀ ਆ, ਉਹਨਾਂ ਨੇ ਡਿਸਾਈਡ ਕੀਤਾ ਕਿ ਇੰਟਰਸਟ ਰੇਟ ਵਧਾਉਣ ਦੀ। ਸੋ ਦੇ ਗੋਇੰਗ ਟੂ ਰਿਕਵਰ ਦ ਯੈਨ ਫਰੋਮ ਹੇਅਰ। ਤੇ ਹੁਣ ਉਹਨਾਂ ਦੀ ਜਿਹੜੀਆਂ ਬੈਂਕ ਦੀਆਂ ਪਾਲਿਸੀਜ਼ ਆ ਜਾਂ ਬੈਂਕ ਦੇ ਜਿਹੜੇ ਇਵੈਂਟਸ ਹੋਣੇ ਆ, ਉਹਨਾਂ ਤੇ ਨਿਗਾਹ ਰੱਖਣੀ ਪੈਣੀ ਆ। ਸੋ ਵੀ ਵਿਲ what is called we will keep an eye on the yen now. So yen looks like possibly it will go strengthen now from here long term. ਤੇ ਜੇ ਬੈਂਕ ਆਫ ਜਾਪਾਨ ਨੇ ਡਿਸਾਈਡ ਕੀਤਾ ਕਿ ਦੇ ਗੋਇੰਗ ਟੂ ਬੀ ਅਗਰੈਸਿਵ ਮੋਡ, ਹੈ ਨਾ, ਸੋ ਜੈਨ ਹੈਜ਼ ਬੀਨ ਕਾਫੀ ਵੀਕ ਰਹੀ ਆ ਰੀਸੈਂਟਲੀ। ਸੋ ਉਹਦਾ ਬੈਨੀਫਿਟ ਆਪਾਂ ਇਹ ਲੈ ਸਕਦੇ ਹਾਂ ਕਿ ਨਾਓ ਦੇ ਗੋਇੰਗ ਟੂ ਸਟਰੈਂਥਨ ਇਟ ਐਂਡ ਵੀ ਕੈਨ ਜਸਟ ਮੇਕ ਦ ਮਨੀ। We use the MetaTrader 5. UK ਦੀ ਸਟਾਕ ਮਾਰਕੀਟ ਐਪ ਤੁਸੀਂ eToro ਤੇ Trade 212 ਯੂਜ਼ ਕਰ ਸਕਦੇ ਆ। PDT rule, sorry ਮੈਨੂੰ ਪਤਾ ਨਹੀਂ ਕਿ what was that? Trading ਦਾ ਲਿੰਕ ਕਦੋਂ ਭੇਜੋਗੇ? Sorry, I didn't get it. What you mean trading the link? You mean training the link? ਟ੍ਰੇਨਿੰਗ ਦਾ ਲਿੰਕ ਆਲਰੇਡੀ ਜਾ ਚੁੱਕਾ, ਜਿਨ੍ਹਾਂ ਨੇ ਪੇਮੈਂਟ ਕੀਤੀ ਹੋਈ ਆ ਸਾਰਿਆਂ ਨੇ। ਐਵਰੀਬਡੀ ਆਲਰੇਡੀ ਬੀਨ ਸੈਂਟ ਆਲ ਦ ਲਿੰਕਸ। ਜੇ ਤੁਹਾਨੂੰ ਲਿੰਕ ਨਹੀਂ ਮਿਲਿਆ, ਤੁਸੀਂ ਆਪਣੀ ਈਮੇਲ ਦਾ ਜੰਕ ਮੇਲ ਫੋਲਡਰ ਚੈੱਕ ਕਰੋ। ਸੋ ਹੂਐਵਰ ਪੇਡ ਮੀ ਥਰੂ ਪੇਪਾਲ ਦੇ ਵਿੱਚ ਟ੍ਰੇਨਿੰਗ ਲਿੰਕ ਮੈਂ ਭੇਜ ਦਿੱਤਾ, ਈਮੇਲ ਜਿਹੜੀ ਵੀ ਪੇਪਾਲ ਤੇ ਤੁਸੀਂ ਯੂਜ਼ ਕਰਦੇ ਹੋ, ਐਂਡ there shouldn't be a problem। ਪਰ ਜੇ ਤੁਹਾਨੂੰ ਮਿਸਿੰਗ ਆ ਕਿ ਤੁਹਾਨੂੰ ਟ੍ਰੇਨਿੰਗ ਲਿੰਕ ਨਹੀਂ ਮਿਲਿਆ, ਮੈਨੂੰ ਪੇਮੈਂਟ ਦਾ ਸਕਰੀਨਸ਼ਾਟ ਭੇਜ ਦਿਓ ਟੈਲੀਗ੍ਰਾਮ ਤੇ I can send you the link again। Scalping the tips, I think time to time ਮੈਂ ਦਿੰਦਾ ਰਹਿੰਦਾ ਆ। I do come live as well ਜਦੋਂ ਇਵੈਂਟਸ ਹੁੰਦੇ ਆ। ਮੇਨਲੀ scalping ਜਿਹੜੀ ਆ ਉਦੋਂ ਟਰਾਈ ਕਰੀਦੀ ਹੁੰਦੀ ਆ ਜਦੋਂ ਕੋਈ ਇਵੈਂਟਸ ਹੁੰਦੇ ਆ, ਫੰਡਾਮੈਂਟਲ ਇਵੈਂਟਸ ਹੋ ਰਹੇ ਹੁੰਦੇ ਆ, ਸਪੈਸ਼ਲੀ ਦਾ US ਸਟਾਕ ਮਾਰਕੀਟ ਦੇ ਨਾਲ ਰਿਲੇਟਡ। ਸਪੈਸ਼ਲੀ ਉਹ ਦੇਖਦੇ ਜਿਹੜੇ 3 ਸਟਾਰ ਇਵੈਂਟਸ ਹੁੰਦੇ ਆ, ਉਹ ਜ਼ਿਆਦਾ ਇਫੈਕਟ ਕਰਦੇ ਮਾਰਕੀਟ ਨੂੰ। Profitable portfolio size, to be honest, Jaspreet, it all depend on how much you can afford to invest, है ना? How the minimum you invest, the minimum you trade. Simple it is। ਤੁਸੀਂ 200 250 ਤੋਂ ਵੀ ਸਟਾਰਟ ਕਰ ਲਓ, 500 ਤੋਂ ਵੀ ਕਰ ਲਓ, 1000 ਤੋਂ ਵੀ ਕਰ ਲਓ, 5000 ਤੋਂ ਵੀ ਕਰ ਲਓ। But all I recommend is only put the money, if you're trading first time, only put the money you're not scared to lose। ਸੋ ਇਹ ਰਿਐਲਿਟੀ ਆ ਟ੍ਰੇਡਿੰਗ ਮਾਰਕੀਟ ਦੀ। ਬਹੁਤ ਸਾਰੇ ਲੋਕੀ ਜਿਹੜੇ ਆ ਕਈ ਵਾਰ ਬਹੁਤ ਅਗਰੈਸਿਵਲੀ ਆਉਂਦੇ ਆ ਮਾਰਕੀਟ ਵਿੱਚ ਸੋਚ ਕੇ ਕਿ ਇਹ ਤਾਂ ਕੁਛ ਵੀ ਨਹੀਂ ਕੰਮ, ਇਹ ਤਾਂ ਮਿੰਟਾਂ 'ਚ ਪੈਸੇ ਬਣਾ ਲੈਣੇ ਆ। ਇਟਸ ਨਾਟ, ਯੂ ਹੈਵ ਟੂ ਲਰਨ ਐਂਡ ਗਰੋ, ਦੈਟਸ ਹਾਊ ਇਟ ਵਰਕਸ। ਹਾਂਜੀ, ਇਫ ਯੂ ਸੈਂਡ ਮੀ ਮੈਸੇਜ ਟੂ ਮਾਈ ਟੈਲੀਗ੍ਰਾਮ ਗਰੁੱਪ, ਮੇਰਾ ਉਹਦੇ 'ਚ ਗਰੁੱਪ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਪਰਸਨਲ ਲਿੰਕ ਆ, ਜਿਹੜੇ ਤੁਸੀਂ ਮੈਨੂੰ ਪਰਸਨਲ ਮੈਸੇਜ ਵੀ ਕਰ ਸਕਦੇ ਆ ਟੈਲੀਗ੍ਰਾਮ ਤੇ, ਤੇ ਜਾਂ ਮੇਰੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ, ਤੇ ਆਈ ਕੈਨ ਸੈਂਡ ਯੂ ਗਾਈਜ਼ ਲਿੰਕ, ਜਿਹਨੂੰ ਵੀ ਕੋਈ ਵੀ ਲਿੰਕ ਚਾਹੀਦਾ ਹੈ, ਕਿਹੜੀ ਕੰਪਨੀ ਚਾਹੀਦੀ ਆ ਇਨਵੈਸਟਿੰਗ ਜਾਂ ਟ੍ਰੇਡਿੰਗ ਬਾਰੇ। I do guide in the group time to time। ਜਦੋਂ ਵੀ ਕੋਈ ਸਟਾਕ ਜਾਂ ਬਾਏ ਐਂਡ ਸੈਲ ਕਰਦਾ ਆ, ਮੈਂ ਤੁਹਾਨੂੰ ਦੱਸਦਾ ਰਹਿੰਦਾ ਆ ਗਰੁੱਪ 'ਚ। ਸੋ ਯੂ ਗਾਈਜ਼, ਇਟਸ ਆਲ ਅਪ ਟੂ ਯੂ। ਜੋ ਮੈਂ ਬਾਏ ਸੈਲ ਕਰਦਾ ਆ, I update in a group ਕਿ ਮੈਂ ਆ ਬਾਏ ਕੀਤਾ ਅੱਜ। I think most of investments are long investments। I'm quite bullish about Apple। ਤੇ
ਜਿਹੜਾ ਇਨੀਸ਼ੀਅਲ ਹਿਕਅਪ ਹੈ ਐਪਲ ਦਾ ਇੰਡਸਟਰੀਅਲ ਪ੍ਰੋਡਕਸ਼ਨ, ਉਹਨਾਂ ਨੇ ਸਟਰਗਲ ਕੀਤੀ ਹੈ, ਪਰ ਦੇ ਸਟਿਲ ਡੂਇੰਗ ਵੈਲ। ਉਸ ਤੋਂ ਇਲਾਵਾ ਗੂਗਲ ਵੀ, ਆਮ ਕੁਆਇਟ ਬੁਲਿਸ਼ ਅਬਾਊਟ ਗੂਗਲ ਐਜ਼ ਵੈਲ ਐਟ ਦਿਸ ਪ੍ਰਾਈਸ। Amazon is not a bad price as well. Obviously Tesla 120 ਮੇਰਾ ਟਾਰਗੇਟ ਹੈ ਹੁਣ, ਮੇਰਾ ਪਹਿਲਾਂ $200 ਟਾਰਗੇਟ ਸੀ, but now I'm just waiting around, I think it's 123 now if I'm not wrong, last time when I seen ਤੇ ਨੈਕਸਟ ਟ੍ਰੇਨਿੰਗ ਲਈ ਜੁਆਇਨ ਕਿਵੇਂ ਕਰਨਾ ਜੀ? ਤੁਸੀਂ ਮੇਰਾ ਜੇ ਤੁਸੀਂ ਪੇ ਕੀਤਾ ਹੋਇਆ ਟ੍ਰੇਨਿੰਗ ਦੇ ਲਈ, ਯੂ ਵਿਲ ਗੈਟ ਲਿੰਕ, ਜ਼ੂਮ ਲਿੰਕ। ਤੇ ਇਹ ਕੈਨੇਡਾ ਤੇ ਅਮਰੀਕਨ ਟਾਈਮ ਜ਼ੋਨ ਦੀ ਟ੍ਰੇਨਿੰਗ ਆ, ਸਪੈਸ਼ਲੀ ਨਿਊਯਾਰਕ ਤੇ ਟੋਰਾਂਟੋ ਟਾਈਮ ਜ਼ੋਨ, ਈਸਟਰਨ ਟਾਈਮ ਜ਼ੋਨ ਜਿਹਨੂੰ ਸੱਦਦੇ ਆ, 9 ਤੋਂ 5 ਵਜੇ ਤੱਕ 2 ਦਿਨ, 28 ਤੇ 29 ਨੂੰ। ਤੇ you can, if you have paid it, you will get the link. You already received the link by email, so make sure just check your email. Next training ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ I will share it, ਟੈਲੀਗ੍ਰਾਮ ਗਰੁੱਪ ਦੇ ਵਿੱਚ ਲਿੰਕ। ਤੇ ਨੈਕਸਟ ਟ੍ਰੇਨਿੰਗ ਵਿਲ ਬੀ ਫॉर ਆਸਟ੍ਰੇਲੀਅਨ ਐਂਡ ਨਿਊਜ਼ੀਲੈਂਡ ਟਾਈਮ ਜ਼ੋਨ, ਕਿਉਂਕਿ ਉਹ ਥੋੜਾ ਬਹੁਤ ਡਿਫਰੈਂਟ ਟਾਈਮ ਜ਼ੋਨ ਆ, UK ਤੇ USA ਪੀਪਲ ਲਈ। ਤਾਂ so I will share the link for that as well after this training. On 30th or 31st, I will share the link for the next month's training. Yeah, 5,000 is not bad, but as long as Jasprit ਤੁਸੀਂ 5,000 ਜੇ ਤੁਸੀਂ ਪਹਿਲਾਂ ਟ੍ਰੇਡਿੰਗ ਨਹੀਂ ਕੀਤੀ and then that 5,000 is just extra for you, ਤੁਸੀਂ ਉਹਦੇ ਸਕੇਅਰ ਨਹੀਂ ਹੈਗੇ ਲੂਜ਼ ਕਰਨ ਦੇ ਲਈ, then I would say yeah, that's a good money to go for. ਪਰ ਜੇ ਤੁਸੀਂ ਕਹਿੰਦੇ ਕਿ ਪਹਿਲੀ ਵਾਰ ਟ੍ਰੇਡਿੰਗ ਕਰਨੀ ਆ, I would just say give it a go for $500 or something ਪਹਿਲਾਂ, because you need to learn and grow, ਹੈ ਨਾ। ਉਹ ਫਿਰ ਬਾਅਦ ਵਿੱਚ ਤੁਸੀਂ ਅਕਾਊਂਟ ਨੂੰ ਟੌਪ ਅਪ ਕਰ ਸਕਦੇ ਆ, ਪਰ the only thing is there are few things ਜਿਹੜੀਆਂ ਤੁਹਾਨੂੰ ਮੇਨ ਰੀਜ਼ਨ ਹੁੰਦੇ ਲਰਨ ਕਰਨ ਦੇ, ਤੁਹਾਡਾ ਡਿਸਪਲਿਨ, ਤੁਹਾਡਾ ਜਿਹੜਾ ਸਟ੍ਰੈਟਜੀ ਨੂੰ ਤੁਸੀਂ ਰਾਈਟਲੀ ਫੋਲੋ ਕਰਦੇ ਆ ਜਾਂ ਨਹੀਂ ਕਰਦੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਐਵਰੀਡੇ ਦੇਖਣੀਆਂ ਪੈਂਦੀਆਂ, ਫੰਡਾਮੈਂਟਲਸ ਤੁਸੀਂ ਕਿੰਨਾ ਅੰਡਰਸਟੈਂਡ ਕਰਦੇ ਆ, ਕਿੱਦਾਂ ਇਵੈਂਟਸ ਨੂੰ ਅੰਡਰਸਟੈਂਡ ਕਰਦੇ ਆ, ਮਾਰਕੀਟ ਦੇ ਨੂੰ। ਸੋ ਜੇ ਤੁਹਾਨੂੰ ਉਹ ਚੀਜ਼ਾਂ ਨਹੀਂ ਅੰਡਰਸਟੈਂਡ ਹੈਗੀਆਂ, I won't say even take risk for the adding a big money into your accounts. Tesla, I will keep it for long. Tesla, obviously it's long. Tesla got so many new products gonna come, and ਇਹ ਕੱਲੀ Tesla ਦੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ obviously Elon Musk been distracted with the Twitter and everything, so ਕਾਫੀ ਇਨਵੈਸਟਰਸ ਨੇ ਆਪਣਾ ਪੈਸਾ ਖਿੱਚ ਲਿਆ Tesla ਦੇ ਵਿੱਚੋਂ, but now Elon Musk has decided to give up on Twitter, ਤੇ ਉਹਨੇ ਉਹਦੇ ਲਈ ਨਵਾਂ CEO ਲੱਭ ਰਿਹਾ, ਤੇ he's gonna give up and then he will be back towards SpaceX and Tesla, and already SpaceX into zones as well, where they're going to do public listing for the SpaceX soon as well. Fisker and Rivian, all the electric car companies stock ਜਿਹੜਾ ਵੀ ਆ ਨਾ, at the moment is at the lowest level. The only thing we can do is we can buy some and keep it, hold on to it for longer. I don't have a big hopes from this year from the market, but obviously ਕਿਉਂਕਿ ਆਪਾਂ ਟ੍ਰੇਡ ਕਰਦੇ ਆ, ਟ੍ਰੇਡ ਦੇ ਵਿੱਚ we make longer money, we make more money differently, ਪਰ ਇਨਵੈਸਟਿੰਗ ਦੇ ਵਿੱਚ money comes slowly, but it's steady, it's like less risk comparing to trading, ਹੈ ਨਾ। ਸੋ ਇਹਦੇ ਲਈ ਤੁਹਾਨੂੰ ਓਬਵੀਅਸਲੀ ਪ੍ਰਪੇਅਰ ਹੋਣਾ ਪੈਂਦਾ, ਮਾਈਂਡਸੈਟ ਉਹਦਾ ਰੱਖਣਾ ਪੈਂਦਾ ਕਿ ਯੂ ਆਰ ਇਨ ਟੂ ਇਨਵੈਸਟਿੰਗ ਮਾਰਕੀਟ ਫॉर ਲੌਂਗ ਰਨ। GBP USD, I'm bullish about pound for long run, ਪਰ ਹੱਲੇ at the moment pound ਨੇ ਥੋੜਾ ਸਟਰਗਲ ਕਰਨਾ ਹੈ ਇਸ ਜ਼ੋਨ ਦੇ ਵਿੱਚ, ਕਿਉਂਕਿ obviously all the world economies are struggling, ਤੇ only American economy around the world is doing well comparing to any other economy in the world, ਹੈ ਨਾ। ਸੋ ਚਾਈਨਾ ਸਪੈਸ਼ਲੀ ਜਿਹੜਾ ਬਿਗ ਸਾਰਿਆਂ ਨੂੰ ਵੱਡਾ ਕੰਪੀਟੀਸ਼ਨ ਸੀ ਅਮਰੀਕਾ ਦਾ, ਉਹ ਅਮਰੀਕਾ ਵਾਲੇ ਨੇ ਆਲਰੇਡੀ ਥੱਲੇ ਲਾਇਆ, ਉਤੋਂ ਰਸ਼ੀਆ ਨੂੰ ਵਾਰ ਦੇ ਵਿੱਚ ਫਸਾਇਆ। So America is taking as much as advantage possible of all these events happening around the world. eToro is not bad either. No, I buy on eToro mainly. I mainly buy on Trade 212, but eToro, Trade 212, literally no such big difference. Wish long term, yeah. Wish is very down. I think it's 90% down from the time I bought it. I'm holding it for long term. Wish, Tesla, Google, Apple, Amazon,
ਇਹ ਸਾਰੇ ਜਿੰਨੇ ਵੀ ਸਟਾਕ ਆ, ਵਿਸ਼ ਇਜ਼ ਨਾਟ ਇਨ ਕੈਟੇਗਰੀ ਆਫ ਐਪਲ ਜਾਂ ਟੈਸਲਾ ਦੀ ਕੈਟੇਗਰੀ ਵਾਲੇ ਸਟਾਕ, ਪਰ ਇਹ ਚੀਪ ਸਟਾਕ ਆ। ਵੀ ਆਈ ਇਨਵੈਸਟਡ ਇਟ ਪਰਸਨਲੀ ਐਜ਼ ਵੈਲ ਇਨ ਵਿਸ਼, ਤੇ I keep it for I will see when I'm going to do DCI on that. But halle wish at the moment is a struggling company, same like Arrival as well. Lucid is good to hold for longer. Lucid are they have started doing very well. They have started supplying the cars. Their production is rolling. ਉਹਨਾਂ ਦੀ UAE ਦੇ ਵਿੱਚ ਵੀ ਫੈਕਟਰੀ ਜਿਹੜੀ ਲੱਗਣੀ ਆ Lucid ਦੀ. They already opened their showroom in Switzerland. So Lucid is expanding. So Lucid is really good time to buy this kind of stock. ਪਰ ਇੰਨੀ ਜ਼ਰੂਰ ਮੈਂ ਗੱਲ ਕਹਿਣਾ ਹੈ ਕਿ ਕਈ ਲੋਕੀ ਬਹੁਤ ਘਬਰਾ ਜਾਂਦੇ ਆ ਸਟਾਕ ਜਦੋਂ ਤੁਸੀਂ ਸਟਾਕ ਬਾਏ ਕਰਦੇ ਆ, ਟ੍ਰੇਡ ਨਹੀਂ ਕਰੀਦਾ ਹੁੰਦਾ ਆ ਸਟਾਕ ਦਾ, ਜਿੰਨਾ ਜੇ ਤੁਹਾਨੂੰ 100% ਸ਼ੋਰਟੀ ਨਹੀਂ ਹੁੰਦੀ ਕਿ which side trade is going to go. But normally I buy the trade normal sales ਤੇ ਉਹਨੂੰ ਹੋਲਡ ਕਰਕੇ ਰੱਖ ਲਈਦਾ। ਜੇ ਡ੍ਰੌਪ ਵੀ ਹੋ ਜਾਂਦਾ ਆ, you can DCA ਉਹਨੂੰ ਤੁਸੀਂ ਐਵਰੇਜ ਡਾਊਨ ਕਰ ਸਕਦੇ ਆ, ਤੇ when it start going back up then you just make the money simple. Airbnb is a good one as well. ਪਰ ਉਹ ਤੋਂ ਇਲਾਵਾ ਵੀ Airbnb ਤੋਂ ਇਲਾਵਾ ਵੀ ਹੁਣ ਅੱਜ ਕੱਲ ਜਿੱਦਾਂ booking.com ਆ ਜਾਂ Expedia ਆ, ਹੋਰ ਜਿਹੜੀਆਂ ਉਹਦੇ ਕੰਪੀਟੀਸ਼ਨ ਦੇ ਵਿੱਚ ਵੈਬਸਾਈਟਸ ਆ, they have start implementing private properties as well into their hotel lists and stuff. So ਉਹਦੇ ਨਾਲ ਥੋੜਾ Airbnb ਨੂੰ long term ਦੇ ਵਿੱਚ I think quite struggle ਹੋਊਗੀ. So I'm not very bullish like Airbnb anymore, like for long term ਕਿ ਬਹੁਤ ਜ਼ਿਆਦਾ bullish ਹੋਏਗਾ ਜਾਂ ਨਹੀਂ. It will have a steady growth. Yeah, obviously ਕੰਪਨੀਆਂ ਸਾਰੀਆਂ ਡੀਪ ਟਰਬਲ ਦੇ ਵਿੱਚ ਆ, ਸਪੈਸ਼ਲੀ when it comes to money. ਚਾਹੇ ਜਿੰਨੀਆਂ ਵੀ ਮਰਜੀ EV ਮਾਰਕੀਟ ਆ, ਚਾਹੇ Arrival ਆ, ਚਾਹੇ Lucid ਆ ਜਾਂ Rivian ਆ. Even Rivian they gave up on Mercedes order. ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਆਪਣੇ ਟਰੱਕਾਂ ਦੀ ਪ੍ਰੋਡਕਸ਼ਨ ਤੇ ਧਿਆਨ ਦੇਣਾ ਚਾਹੁੰਦੇ ਹਾਂ। ਸੋ ਵਿੱਚ ਉਹਨੇ ਬਹੁਤ ਸਾਰੇ ਐਨਲਿਸਟ ਕਹਿ ਰਹੇ ਸੀ ਕਿ ਇਟਸ ਅ ਬਿਗ ਮਿਸਟੇਕ ਫॉर Rivian ਟੂ ਗਿਵ ਅਪ ਔਨ Mercedes order। ਪਰ ਕੰਪਨੀਆਂ ਦੇ ਨੋਜ਼ ਵਿਦਿਨ ਕਿ ਅਸੀਂ ਕਿੰਨਾ ਕੁ ਮੈਨੂਫੈਕਚਰਿੰਗ ਕਰ ਸਕਦੇ, ਕਿੰਨੀ ਕੁ ਕੰਪਨੀਆਂ ਨੂੰ ਜਿਹਦਾ ਕਿੰਨਾ ਕੁ ਪੈਸਾ ਉਹਨਾਂ ਕੋਲ ਕੈਸ਼ ਅਫੋਰਡ ਕਰ ਸਕਦੇ ਆ ਇਨਵੈਸਟ ਕਰਨ ਦੇ ਲਈ। ਸੋ ਇਸ ਕਰਕੇ ਦੇ ਡਿਸਾਈਡਡ ਟੂ ਗਿਵ ਅਪ। ਪਰ ਆਮ ਜਸਟ ਵੇਟਿੰਗ ਔਨ ਕਿ Mercedes ਨੇ ਹੁਣ ਕਿਹਦੇ ਵੱਲ ਜਾਣਗੇ। Mercedes got few options. They got options with Arrival. They even got an option to buy the Arrival, to be honest, if Mercedes want. If they come to even near to buy the Arrival, that will be a huge boost for Arrival. But if they even try to give the order to Arrival, but Arrival they call halle UPS the order hai, ona to ohi nahi fulfill ho reha. So it's a big struggle for Arrival in coming months. So there are so many companies we need to really keep in close watch. ਟੈਸਲਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਹਟਿਆ ਕਿ ਟੈਸਲਾ ਤਾਂ ਓਬਵੀਅਸਲੀ ਇਟਸ ਆਲ ਡਿਪੈਂਡ ਔਨ ਦ ਈਲਨ ਮਸਕ ਨਾਓ ਕਿ ਉਹਦੀ ਡਿਵਰਸ਼ਨ, ਉਹਦੀ ਜਿਹੜੀ ਧਿਆਨ ਹੈ ਉਹਦਾ, ਬਿਕੋਜ਼ ਹੀ ਸੋਲਡ ਅ ਲੋਟ ਆਫ ਸਟਾਕ, ਟੈਸਲਾ ਸਟਾਕ। ਸੋ and then he owned Twitter, then he was getting pange with the Twitter and getting all the challenges from all around the world. ਉਹ ਜਿਹੜੀ ਨੈਗੇਟਿਵ ਪਬਲਿਸਿਟੀ ਸੀਗੀ ਉਹਦੇ ਨਾਲ ਕਾਫੀ ਜਿਹੜੇ ਇਨਵੈਸਟਰ ਸੀਗੇ ਉਹ ਨਿਕਲ ਗਏ ਟੈਸਲਾ ਦੇ ਵਿੱਚੋਂ। ਸੋ ਦੇ ਟੁਕ ਅ ਲੋਟ ਆਫ ਦੇਅਰ ਮਨੀ ਆਊਟ ਫਰਮ ਟੈਸਲਾ when they seen Elon Musk is selling the stock. Now Twitter is struggling as well, ਤੇ ਉਹ ਟਵਿੱਟਰ ਦੇ ਸਟਰਗਲ ਕਰਨ ਦੇ ਨਾਲ ਉਹ ਥੋੜੇ ਇਨਵੈਸਟਰ ਜ਼ਿਆਦਾ ਹੋ ਗਿਆ ਕਿ ਲੁੱਕ ਲਾਈਕ ਕਿ ਟੈਸਲਾ ਹੀ ਗੋਇੰਗ ਟੂ ਸੈਲ ਮੋਰ ਸਟਾਕ। ਸੋ ਸਪੈਸ਼ਲੀ ਈਲਨ ਮਸਕ ਨੂੰ ਹੁਣ ਉਹਨੂੰ ਇਹ ਆਪਣੀ ਸਟੇਟਮੈਂਟ ਦੇਣੀ ਪਈ ਕਿ ਆਮ ਨਾਟ ਗੋਇੰਗ ਟੂ ਸੈਲ ਐਨੀ ਮੋਰ ਸਟਾਕ ਫॉर ਐਟਲੀਸਟ ਨੈਕਸਟ 2 years, ਤੇ ਉਹਦੇ ਨਾਲ ਥੋੜੀ ਸ਼ਾਇਦ ਠੱਲ ਪਏਗੀ ਸਟਾਕ ਨੂੰ। ਪਰ ਲੌਂਗ ਟਰਮ ਆਈ ਥਿੰਕ ਈਲਨ ਵਿਲ ਬੀ ਬੈਕ ਟੁਵਰਡਸ ਟੈਸਲਾ ਐਂਡ SpaceX ਨਾਓ। ਹਾਂਜੀ, ਨੈਗੇਟਿਵ ਨਿਊਜ਼ ਸਾਰੀ EV ਮਾਰਕੀਟ ਦੀ ਆ ਰਹੀ ਆ ਕਿਉਂਕਿ ਮਾਰਕੀਟ ਸਟਰਗਲ ਕਰ ਰਹੀ ਆ ਆਲ ਅਰਾਊਂਡ ਦ ਵਰਲਡ। ਮੈਨੂਫੈਕਚਰਿੰਗ, ਸੈਮੀਕੰਡਕਟਰਸ, ਰॉ ਮਟੀਰੀਅਲ, ਕਿਉਂਕਿ ਇਹ ਸਾਰਾ ਇੱਕ ਕੰਟਰੀ ਦੇ ਉੱਤੇ ਡਿਪੈਂਡ ਨਹੀਂ ਹੈਗਾ। ਇੱਕ EV ਦੀ ਮੈਨੂਫੈਕਚਰਿੰਗ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚੋਂ ਡਿਫਰੈਂਟ ਰॉ ਮਟੀਰੀਅਲ ਆਉਂਦਾ ਆ, ਜਿਹਦੇ ਕਰਕੇ ਇਹ ਚੀਜ਼ਾਂ ਜਿਹੜੀਆਂ ਇਫੈਕਟ ਹੁੰਦੀਆਂ, ਮੈਨੂਫੈਕਚਰਿੰਗ ਇਫੈਕਟ ਹੁੰਦੀਆਂ। But companies like Tesla, Lucid, which one they got a lot of money still in their banks and they're selling. They got very satisfied customers. They're selling constantly. They're producing more factories as well.
Tesla especially, they're securing a lot of raw material for their cars. They got special deals, or they're owning the mines in some of the countries as well. Now they're trying to own the mines rather than getting supplies. ਸੋ ਉਹਦੇ ਨਾਲ ਟੈਸਲਾ ਨੂੰ ਥੋੜੀ ਐਡਵਾਂਟੇਜ ਮਿਲਦੀ ਆ ਕੰਪੇਅਰਿੰਗ ਟੂ ਅਦਰ EV ਮਾਰਕੀਟ. Nasdaq, obviously 10,000 was our original point ਕਿ 10,000 ਵੱਲ ਜਾ ਸਕਦਾ Nasdaq, and it's been towards 10,000 before. ਮੈਨੂੰ ਲੱਗਦਾ ਨਹੀਂ ਹੁਣ ਕਿ Nasdaq will go towards 10,000 anymore. ਮੇਰੇ ਹਿਸਾਬ ਨਾਲ this is the round area where we can see the bottom prices around this zone. ਕਿਉਂਕਿ ਹੁਣ ਇਹ ਥੋੜੇ ਜਿੰਨੇ ਵੀ indexes ਆ, ਤੁਸੀਂ ਜੇ ਦੇਖੋ ਉਹਨਾਂ ਦੇ charts, they've been around this zone from last 2-3 months. So upper thalle. So this is how we making money with the Tesla and with all the indexes. No worries, someone. Ekman, guys, I'm gonna get some water, yeah. Yeah, Tesla Energy, they had their own struggles as well, Ashdeep. I think they are growing, definitely. They're the storage, the battery storage market, the solar market, they have got really good business in plan. Already they're doing well with all the staff, and they're prioritizing their staff to see like how the things are going to their working on their houses. But I think, yeah, you're right, they will surprise definitely, but it's just all about raw material. Jehda at the moment ਸਾਰੇ ਨਾਲੋਂ ਵੱਡੀ struggle industry ਦੇ ਵਿੱਚ raw material ਦੀ ਆ, and raw material comes from China, India, African countries. ਤੇ ਬਹੁਤ ਸਾਰੀਆਂ ਇਹ ਕੰਟਰੀਆਂ, ਸਪੈਸ਼ਲੀ ਚਾਈਨਾ ਤੇ ਇੰਡੀਆ ਦੇ ਵਿੱਚ ਕੋਵਿਡ ਬਹੁਤ ਜ਼ਿਆਦਾ ਸਪਰੈਡ ਹੋ ਰਿਹਾ ਹੁਣ, ਉਹਦੇ ਨਾਲ ਕਾਫੀ ਜ਼ਿਆਦਾ ਮਾਰਕੀਟ ਆਈ ਥਿੰਕ ਮੰਡੇ ਕੱਲ ਨੂੰ ਇਫੈਕਟ ਹੋਏਗੀ ਬਿਕਾਜ਼ ਆਫ ਦੈਟ. ਪਰ ਉਦੋਂ ਵੀ ਜ਼ਿਆਦਾ ਜਿਹੜੀ ਮਾਰਕੀਟ ਬਹੁਤ ਜ਼ਿਆਦਾ ਇਫੈਕਟ ਹੋਏਗੀ, ਕਿਉਂਕਿ ਇੱਕ ਤਾਂ ਜਦੋਂ ਹੌਲੀਡੇਜ਼ ਹੁੰਦੇ ਆ, ਬਹੁਤ ਸਾਰੇ ਜਿਹੜੇ ਫਾਈਨੈਂਸ਼ੀਅਲ ਫਰਮਸ ਹੁੰਦੀਆਂ ਆ, ਜਿਹੜੀਆਂ ਇਨਵੈਸਟਮੈਂਟ ਫਰਮਸ ਹੁੰਦੀਆਂ, ਬੈਂਕਸ ਜਿਹੜੀਆਂ ਹੁੰਦੀਆਂ ਆ, ਜਿਹੜੇ ਵੱਡੇ ਟ੍ਰੇਡਰ ਹੁੰਦੇ ਆ, ਦੇ ਟੇਕ ਟਾਈਮ ਆਫ, ਦੇ ਡੋਂਟ ਟ੍ਰੇਡ ਦਿਸ ਹੌਲੀਡੇਜ਼ ਔਨ. ਉਹਦੇ ਨਾਲ ਕੀ ਹੁੰਦਾ, ਮਾਰਕੀਟ ਦੇ ਵਿੱਚ ਜਿਹੜੀ ਲਿਕੁਇਡਿਟੀ ਆ ਬਹੁਤ ਲੋ ਹੁੰਦੀ ਆ, ਤੇ ਉਹਦੇ ਨਾਲ ਮਾਰਕੀਟ ਦੇ ਵਿੱਚ ਲੋ ਲਿਕੁਇਡਿਟੀ ਹੋਣ ਨਾਲ ਇਹ ਹੁੰਦਾ ਕਿ ਮਾਰਕੀਟ ਦੀ ਮੈਨੀਪੂਲੇਸ਼ਨ ਜਿਹੜੀ ਆ ਈਜ਼ੀ ਹੋ ਜਾਂਦੀ ਆ. ਜਿਹੜੇ ਥੋੜੇ ਜਿਹੇ ਗਰੁੱਪ ਹੁੰਦੇ ਆ ਟ੍ਰੇਡਿੰਗ ਕਰਨ ਵਾਲੇ, ਉਹ ਕੀ ਕਰ ਸਕਦੇ ਆ, they can plan and they can pump big money in one trade or in one towards one side of any trading activity, pre-planned activity. ਉਹਦੇ ਨਾਲ ਉਹ ਪੁਸ਼ ਕਰ ਸਕਦੇ ਮਾਰਕੀਟ ਨੂੰ ਕਿਸੇ ਵੀ ਇੱਕ ਪਾਸੇ. ਸੋ ਇਸ ਕਰਕੇ ਜਦੋਂ ਮਾਰਕੀਟ ਵਿੱਚ ਲਿਕੁਇਡਿਟੀ ਲੋ ਹੁੰਦੀ ਆ, ਉਹਨੂੰ ਮੈਨੀਪੂਲੇਟ ਕਰਨਾ ਬਹੁਤ ਜ਼ਿਆਦਾ ਸੌਖਾ ਹੁੰਦਾ ਆ. So this is what exactly we're going to witness now next 2-3 days. ਤੇ ਉਦੋਂ ਤੋਂ ਇਲਾਵਾ ਵੀ ਜਿਹੜੇ ਬ੍ਰੋਕਰਸ ਹੁੰਦੇ ਆ, ਉਹਨਾਂ ਦੇ ਸਪਰੈਡ ਬਹੁਤ ਵੱਡੇ ਹੁੰਦੇ ਆ, ਬਿਕਾਜ਼ ਮੋਸਟਲੀ ਬ੍ਰੋਕਰਸ ਜਿਹੜੇ ਆ ਦੇ ਕਵਰ ਲੋਕ ਲਿਕੁਇਡ, ਉਹਨਾਂ ਦੇ ਜਿਹੜੇ ਸਪਰੈਡਸ ਹੁੰਦੇ ਆ ਉਹ ਮਾਰਕੀਟ ਦੀ ਲਿਕੁਇਡਿਟੀ ਦੇ ਹਿਸਾਬ ਨਾਲ ਹੁੰਦੇ ਆ, ਕਿ ਜਦੋਂ ਘੱਟ ਲਿਕੁਇਡਿਟੀ ਹੁੰਦੀ ਆ, ਸਪਰੈਡ ਵੱਡਾ ਹੋ ਜਾਂਦਾ, ਉਹਨਾਂ ਨੂੰ ਪਤਾ ਕਿ ਮਾਰਕੀਟ ਨੂੰ ਮੈਨੀਪੂਲੇਟ ਕਰਨਾ ਈਜ਼ੀ ਆ. ਤੇ so this is very important now, next few days, holidays ਆ, ਬਹੁਤ ਘੱਟ ਲਿਕੁਇਡਿਟੀ ਆ, so try to trade very small pairs possible. I think Apple is not a bad price, to be honest. Apple is good. Even ਜੇ ਥੋੜਾ ਬਹੁਤਾ ਥੱਲੇ ਚਲੇ ਵੀ ਗਿਆ, I'm not expecting Apple to drop big. No, Apple has been holding very strongly comparing to any other stock in the market. Definitely don't try to time the market. Yeah. Bitcoin, Ethereum, as I said before, they are struggling same like a stock market. ਤੇ ਇਹਨਾਂ ਦੀ ਜਿਹੜੀ growth ਹੈ Bitcoin ਜਾਂ
ਕੋਈ ਵੀ ਕ੍ਰਿਪਟੋ ਮਾਰਕੀਟ ਦੇ ਕੋਇਨਸ ਆ, ਮੋਸਟਲੀ ਜਿਹੜੇ ਮੇਨ ਸਟ੍ਰੀਮ ਕੋਇਨਸ ਆ, ਇਹਨਾਂ ਦੀ ਜਿਹੜੀ growth ਹੈ, it all depend on the stock market now. Mostly Nasdaq, S&P 500, if these two get growth, crypto market get growth as well. ਜੇ ਇਹ ਦੋਨੇ ਹੀ drop ਹੁੰਦੇ ਆ, then crypto market get manipulated at the same time as well. So it becomes a mainstream investment market now. Crypto market ਹੁਣ ਉਹ ਨਹੀਂ ਰਹੀ ਜਿੱਥੇ ਪਹਿਲਾਂ ਬਹੁਤ ਸਾਰੇ ਮਿਲੀਨੀਅਰ ਬਣੇ ਆ ਜਾਂ ਕਿੱਦਾਂ. Now we won't see that kind of zone in crypto much longer. ਕਿਉਂਕਿ ਇੱਕ ਤਾਂ ਇਹਦੇ ਰੈਗੂਲੇਟਰੀਜ਼ ਕਾਫੀ ਆ ਰਹੀਆਂ ਆ, ਐਂਡ ਸਪੈਸ਼ਲੀ ਰਿਸ਼ੀ ਸੁਨਕ shared his idea of legalize the crypto market. So banks are in trouble in UK because banks don't like the crypto market, and Rishi Sunak actually is one of the biggest supporter of crypto market, and he do want to bring some laws and regulations, and they already on a start kar dita. There's a few regulations has been passed in UK Parliament recently regulating the crypto market. The on our time they which I think maybe next few months we will see more laws coming towards crypto in UK especially. So Rishi Sunak, he want to be one of the first advanced country which can offer crypto, because he knows there's a lot of money in the crypto market, and he knows there's a lot of investment he can attract through crypto market. So Rishi Sunak, being financially very strong head guy, he knows a way to bring the money from, and at the moment his priority is bringing money into the UK back. Long-term holdings, I think this holiday period will be crucial. Anytime, as long as we will get good news from January, especially the interest rate decision will be the big one this time. ਜੇ ਇਹ ਵੱਡਾ interest rate ਜਿਹੜਾ, I'm not expecting American Fed to increase the big interest hike anymore. I'm expecting them to be either going 25 or 50. Even I'm not expecting 50. ਮੇਰੇ ਹਿਸਾਬ ਨਾਲ ਹੁਣ they have to tame the interest rate hike. Maybe they can go 50, ਪਰ ਉਹਦੇ ਨਾਲ ਇਦਾਂ ਹੋਣਾ ਕਿ they have to, ਜਿਹੜੇ ਫਿਰ ਆਉਣ ਵਾਲੇ ਮਹੀਨੇ ਹੋਣੇ ਆ, ਉਹਨਾਂ ਦੇ ਮਹੀਨੇ ਦੇ ਵਿੱਚ they can't push up more hikes in interest rate, ਕਿਉਂਕਿ 5%, 5.5% is a huge interest rate hike within a year ਕਿਸੇ ਵੀ ਕੰਟਰੀ ਦੇ ਲਈ, ਹੈ ਨਾ. So they don't want the negative effect of that. But already the housing market starts struggling around the world, and investment markets ਆ high interest rate ਦੇ ਨਾਲ ਉਹ ਵੀ struggle ਕਰਦੀਆਂ, because ਕਾਫੀ ਜ਼ਿਆਦਾ ਜਿਹੜਾ ਪੈਸਾ ਉੱਥੋਂ ਨਿਕਲ ਜਾਂਦਾ ਆ ਮਾਰਕੀਟ ਦੇ ਵਿੱਚ ਜਦੋਂ ਤੁਸੀਂ ਜ਼ਿਆਦਾ ਲੋਨ ਘੱਟ ਮਿਲਦੇ ਆ. ਸੋ ਜਿਹੜੇ ਵੀ ਲੋਕ ਕੰਪਨੀਆਂ ਫਾਈਨੈਂਸ਼ੀਅਲ ਫਰਮਸ ਦੀਆਂ ਲੋਨ ਲੈ ਕੇ ਇਨਵੈਸਟ ਕਰਦੀਆਂ, they get out from the investment market. ਉਦੋਂ ਮਾਰਕੀਟ ਉੱਪਰ ਜਾਊਗੀ, ਹਾਂਜੀ, ਜਦੋਂ ਇੰਟਰਸਟ ਰੇਟ ਘਟਣ ਲੱਗ ਪਿਆ, ਵਿਚ ਵਨ ਆਮ ਨੋਟ ਐਕਸਪੈਕਟਿੰਗ ਦਿਸ ਈਅਰ. ਜਦੋਂ ਇੰਟਰਸਟ ਰੇਟ ਘਟਣ ਲੱਗ ਪਏ, ਮਾਰਕੀਟ ਉੱਪਰ ਜਾਣ ਲੱਗ ਪੈਂਦੀ ਉਹਦੇ ਨਾਲ, ਕਿਉਂਕਿ ਇਹ ਚੇਤੇ ਇੱਕ ਸਿੰਪਲ ਫਾਰਮੂਲਾ ਜਿਹੜਾ ਮਾਰਕੀਟ ਦਾ ਚੇਤੇ ਰੱਖਿਓ ਹਮੇਸ਼ਾ, ਮੈਂ ਤੁਹਾਨੂੰ ਦੱਸਦਾ, ਇੰਟਰਸਟ ਰੇਟ ਵਧਣ ਦੇ ਨਾਲ ਲੋਨ ਵੱਧਦੇ ਆ, ਠੀਕ ਹੈ. ਸੋ ਜਦੋਂ ਲੋਨ ਮਹਿੰਗਾ ਹੁੰਦਾ ਆ, ਜਿਹੜੇ ਵੀ ਵੱਡੀਆਂ ਫਾਈਨੈਂਸ਼ੀਅਲ ਫਰਮਸ ਜਾਂ ਇਨਵੈਸਟਮੈਂਟ ਫਰਮਸ ਹੁੰਦੀਆਂ ਆ, ਉਹ ਲੋਨ ਤੇ ਪੈਸਾ ਚੁੱਕਦੇ ਆ ਇਨਵੈਸਟ ਕਰਨ ਦੇ ਲਈ. So what they do is they make their money from the profit of those investments. So ਜਦੋਂ ਲੋਨ ਮਹਿੰਗੇ ਹੋ ਜਾਂਦੇ ਆ, they pull their investments out, ਕਿਉਂਕਿ ਉਹ ਹੋਰ ਲੋਨ ਲੈਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇੰਟਰਸਟ ਜ਼ਿਆਦਾ ਆ, ਅਸੀਂ ਇੰਨਾ ਪ੍ਰੋਫਿਟ ਨਹੀਂ ਬਣਾ ਸਕਦੇ ਆਪਣੀ ਇਨਵੈਸਟਮੈਂਟ ਦੇ ਉੱਤੇ. ਸੋ ਇਨਵੈਸਟਮੈਂਟ ਘੱਟ ਜਾਂਦੀਆਂ, ਪਰ ਜਿੱਦਾਂ ਇੰਟਰਸਟ ਘੱਟ ਹੀ ਜਾਂਦਾ ਆ, they try to borrow more money, ਕਿਉਂਕਿ ਲੋਨ ਸਸਤਾ ਹੋ ਜਾਂਦਾ, ਪੈਸਾ ਸਸਤਾ ਹੋ ਜਾਂਦਾ ਬੈਂਕਾਂ ਤੋਂ ਲੈਣਾ. And this is the whole game in the investment market. ਜਦੋਂ ਪੈਸਾ ਸਸਤਾ ਹੁੰਦਾ ਹੈ ਘੱਟ ਇੰਟਰਸਟ ਨਾਲ, ਉਦੋਂ ਜ਼ਿਆਦਾ ਪੈਸਾ ਇਨਵੈਸਟਮੈਂਟ ਮਾਰਕੀਟ ਦੇ ਵਿੱਚ ਆਉਂਦਾ, ਤੇ ਤਾਂ ਹੀ ਇਨਵੈਸਟਮੈਂਟ ਮਾਰਕੀਟ ਉੱਪਰ ਜਾਂਦੀ ਹੈ. I will share the video of 10 stocks, which one I'm thinking. I already got so many things in pipeline this week, ਕਿਉਂਕਿ ਘਰੇ ਹੀ ਆ ਮੈਂ ਇਸ week, so I'm just gonna do the training, and then I'm gonna work on stocks and all that. So I'm gonna reanalyze them ਕਿ ਕਿੱਥੇ ਮਾਰਕੀਟ ਆ, ਕਿਹੜਾ ਸਟਾਕ ਕਿੱਥੇ ਆ, and looking at ਕਿ ਆਉਣ ਵਾਲਾ ਜਿਹੜੇ ਮਹੀਨੇ ਆ ਜਾਂ ਸਾਲ ਆ 2-3, how we expecting market to react. At the moment we are looking the market to get the more high interest rates, but ਆਉਣ ਵਾਲੇ time ਦੇ ਵਿੱਚ maybe towards end of year, not towards end of year, maybe in 2 years time we will see a little drop in interest rates, but at least for 4-5 years we're not looking at big drop in interest rates. Simple.
No, normally what I do is I got 20-day moving average, 50 days and 200 days. ਮੈਂ 3 ਡੇ ਦੀਆਂ ਮੂਵਿੰਗ ਐਵਰੇजेस ਦੇਖਦਾ ਹੁੰਦਾ। I will definitely share some videos about the stock. At the moment, stock, I haven't really had a look at proper stock on anything. He obviously been on holidays and all that. So I'm gonna re-look at it, all the stock after training. So 30-31 ਦੇ ਜਿਹੜੇ 2 ਦਿਨ ਆ ਮੈਂ ਇਹੀ spend ਕਰਨੇ ਆ. So I will make some videos. I will share with you guys as well. ਤੁਹਾਡੇ ਸਾਰਿਆਂ ਨਾਲ share ਕਰੂੰਗਾ definitely. There's such no direction at the moment in the market. ਹਲੇ ਮਾਰਕੀਟ ਦੇ ਵਿੱਚ ਕੋਈ ਖਾਸ ਡਾਇਰੈਕਸ਼ਨ ਨਹੀਂ ਹੈਗੀ। ਸਾਰਿਆਂ ਨੂੰ ਵੱਡੀ ਡਾਇਰੈਕਸ਼ਨ ਜਿਹੜਾ ਸਾਈਨ ਆ ਸਾਨੂੰ ਅਮਰੀਕਾ ਦੀ ਜਿਹੜਾ ਇੰਟਰਸਟ ਰੇਟ ਡਿਸੀਜਨ ਹੋਣਾ ਹੈ ਜਨਵਰੀ ਦਾ, ਉੱਥੋਂ ਮਿਲਣਾ ਆ। Either they're going to increase 50 points, either they're going to drop the increase to 25 point. That will give us a biggest hint of how Fed is going to treat next few months. ਤੇ ਉਹਦੇ ਨਾਲ ਕੀ ਹੋਊਗਾ ਕਿ ਮਾਰਕੀਟ ਦੇ ਵਿੱਚ ਪੋਜ਼ਿਟਿਵਿਟੀ ਆਊਗੀ ਜੇ ਉਹ ਘੱਟ ਇੰਟਰਸਟ ਰੇਟ ਵਧਾਉਂਦੇ ਆ। We trade both UK and US markets. Wish is long term now. Wish ਹਲੇ ਕੋਈ ਚਾਂਸ ਨਹੀਂ, ਕੋਈ ਹੋਪ ਨਹੀਂ ਵਿਸ਼ ਦੀ। ਹਲੇ ਰਿਸੈਸ਼ਨ ਤਾਂ ਮਨਾ I would say ਹਲੇ ਤਾਂ ਦੇਖਿਆ ਨਹੀਂ ਚੰਗੀ ਤਰ੍ਹਾਂ ਰਿਸੈਸ਼ਨ ਕੰਟਰੀਆਂ ਨੇ। Actually we've been like in and out through the recession ਹਲੇ। So main recession ਜਿਹੜਾ ਆ ਕਿ constantly negative economies, it will be facing towards March, April, May, June, July। ਇਹ ਜਿਹੜੇ next 5-6 ਮਹੀਨੇ ਹੋਣੇ ਨਾ ਮਾਰਚ ਤੋਂ ਬਾਅਦ, ਉਹ ਬਹੁਤ ਜ਼ਿਆਦਾ ਕ੍ਰੂਸ਼ਲ ਹੋਣੇ ਆ ਕਿਸੇ ਵੀ ਕਿਸੇ ਵੀ ਕੰਟਰੀ ਦੇ, ਸਾਰੀਆਂ ਕੰਟਰੀਆਂ ਦੇ ਲਈ। ਕਿਉਂਕਿ ਜਿਹੜੇ ਜਨਵਰੀ ਤੇ ਫੈਬਰਰੀ ਦੀਆਂ ਫਿਗਰਾਂ ਹੁੰਦੀਆਂ ਇਹ ਮੋਸਟਲੀ ਇਫੈਕਟਡ ਬਾਏ ਕ੍ਰਿਸਮਸ। ਤੇ ਕ੍ਰਿਸਮਸ ਦੇ ਅਰਾਊਂਡ ਬਹੁਤ ਸਾਰੇ ਲੋਕਾਂ ਨੇ ਪੈਸਾ ਸਪੈਂਡ ਕੀਤਾ ਹੁੰਦਾ ਸ਼ਾਪਿੰਗਾਂ ਤੇ, ਬਾਏ ਕਰਨ ਤੇ ਚੀਜ਼ਾਂ। ਸੋ ਉਹਦੇ ਨਾਲ ਕਾਫੀ ਵਧੀਆ 1-2 ਮਹੀਨੇ ਦੀ ਰੇਟਿੰਗਸ ਆਉਂਦੀਆਂ ਕੰਪਨੀਆਂ ਦੀਆਂ, ਰਿਟੇਲ ਸੇਲਸ ਹਾਈ ਹੁੰਦੀਆਂ, ਜੇ ਉਹ ਸਾਰਾ ਕੁਝ। ਪਰ ਜਿਹੜਾ ਰੀਅਲ ਟੈਸਟ ਆਉਣ ਲੱਗ ਪੈਂਦਾ ਜਦੋਂ ਮਾਰਚ ਦੇ ਵਿੱਚ ਸਾਨੂੰ ਫਰਵਰੀ ਦੀਆਂ ਜਿਹੜੀਆਂ ਤੇ ਜਨਵਰੀ ਦੇ ਨੈਕਸਟ ਹਾਫ ਦੀਆਂ ਫਿਗਰਸ ਮਿਲਦੀਆਂ, ਜਦੋਂ ਸੇਲਾਂ ਬੰਦ ਹੋ ਜਾਂਦੀਆਂ, ਲੋਕੀ ਪੈਸਾ ਸਪੈਂਡ ਕਰਨਾ ਬੰਦ ਕਰ ਦਿੰਦੇ ਆ, ਦੈਨ ਵੀ ਵਿਲ ਸੀ ਦ ਰੀਅਲ ਫਿਗਰਸ। ਤੇ ਉਹਦੇ ਨਾਲ ਜਦੋਂ ਉਹ ਫਿਗਰਸ ਆਉਣੀਆਂ ਆ, ਦੈਨ ਵੀ ਵਿਲ ਬੀ looking towards the real economy signs ਕਿ ਇਕੋਨਮੀ ਜਿਹੜੀਆਂ ਆ ਕਿ ਕਿੱਦਾਂ ਗਰੋ ਹੋ ਗਈਆਂ ਹੁਣ। ਕਿਉਂਕਿ ਉਹ ਜਿਹੜਾ ਰੀਅਲ ਟੈਸਟ ਆ ਉਦੋਂ ਵੀ ਵਿਲ ਡਿਸਾਈਡ ਕਿ ਉਦੋਂ ਵੀ ਕੈਨ ਟੇਕ ਇਟ ਬੇਸਿਕਲੀ ਲੌਂਗ ਟਰਮ ਆਊਟਲੁੱਕ ਔਨ ਇਕੋਨਮੀਜ਼ ਕਿ ਮਾਰਚ, ਅਪ੍ਰੈਲ, ਮਈ, ਜੂਨ, ਇਹ 3-4 ਮਹੀਨੇ ਜਿਹੜੇ ਆ ਨਾ, ਇਹ ਮਹੀਨੇ ਸਾਨੂੰ ਦੇਣਗੇ ਡੇਟਾ, full data ਕਿ how we looking for long term towards the market now. No, definitely. As I said, ਪੈਸਾ trading ਵੀ ਕਰਦੇ ਆ, but trade minimum as possible. Next training will be in January, ਪਰ ਜਿਹੜੀ ਜਨਵਰੀ ਦੀ training ਹੈ it will be for American and New Zealand time zone. Sorry, Australian and New Zealand time zones, I'm sorry. ਜਿਹੜੀ ਆਹ ਕੱਲ ਦੀ ਟ੍ਰੇਨਿੰਗ ਹੈ, ਸੌਰੀ 28-29 ਦੀ ਟ੍ਰੇਨਿੰਗ ਹੈ, ਦਿਸ ਇਜ਼ Canadian and American time zone, especially Eastern time zone, ਜਿਹੜਾ ਨਿਊਯਾਰਕ ਟੋਰਾਂਟੋ ਦੇ ਟਾਈਮ ਜ਼ੋਨ ਦਾ ਮੈਚ ਕਰਦਾ ਆ 9 ਵਜੇ ਤੋਂ ਲੈ ਕੇ 5 ਵਜੇ ਤਾਈਂ। UK ਦੇ ਹਿਸਾਬ ਨਾਲ the training will be on 2 PM till 10 PM, 2 ਵਜੇ ਤੋਂ ਲੈ ਕੇ 10 ਵਜੇ ਤੱਕ 28 ਤੇ 29 ਨੂੰ। I still got spots ਜਿਹਨੇ ਵੀ ਕਰਨੀ ਹੈ ਟ੍ਰੇਨਿੰਗ, ਯੂ ਕੈਨ ਸਟਿਲ ਰਜਿਸਟਰ। ਪਰ ਇੰਨਾ ਜ਼ਰੂਰ ਯਾਦ ਰੱਖਿਓ ਕਿ ਇਹ UK ਦਾ ਟਾਈਮ ਜਿਹੜਾ ਆ ਇਟਸ 2 PM till 10 PM ਨਾਈਟ। ਤੇ ਮੇਨ ਜਿਹੜਾ ਟਾਈਮ ਹੋਗਾ ਆਮ ਕਵਰਿੰਗ ਈਸਟਰਨ ਟਾਈਮ ਜ਼ੋਨ, ਜਿਹੜਾ ਕੈਨੇਡਾ ਤੇ ਅਮਰੀਕਾ ਦਾ ਟਾਈਮ ਜ਼ੋਨ ਆ। ਹਾਂ, it will be good time to not buy in the March, it will be good time to observe March, April, May। ਇਹ ਜਿਹੜੇ 3 ਮਹੀਨੇ ਆ ਇਹ ਬਹੁਤ ਗੁੱਡ ਟਾਈਮ ਹੋਣਾ ਅਬਜ਼ਰਵ ਕਰਨ ਦਾ। ਕਦੇ ਵੀ ਰਸ਼ ਨਹੀਂ ਕਰੀਦਾ ਹੁੰਦਾ ਮਾਰਕੀਟ ਦੇ ਵਿੱਚ। there is always a time to make money in the market, ਠੀਕ ਹੈ। ਏਦਾਂ ਨਹੀਂ ਹੁੰਦਾ ਕਿ ਅਸੀਂ ਪੈਸਾ ਨਹੀਂ ਬਣਾ ਸਕਦੇ ਮਾਰਕੀਟ ਦੇ ਵਿੱਚ, ਪਰ never rush just for the sake of ਕਿ ਸਾਡੇ ਕੋਲ ਪੈਸਾ ਵਾਧੂ ਪਿਆ ਆ, ਅਸੀਂ ਇਹਨੂੰ ਕਿਤੇ ਇਨਵੈਸਟ ਕਰਨਾ ਆ। just for the sake of investing, never rush into the investment market because you will end up in wrong zone। always analyze the data analyzation ਬਹੁਤ ਇੰਪੋਰਟੈਂਟ ਆ ਮਾਰਕੀਟ ਦੇ ਵਿੱਚ। ਮੈਂ ਤੁਹਾਨੂੰ ਟਾਈਮ ਟੂ ਟਾਈਮ ਦੱਸਦਾ ਵੀ ਰਹਿੰਦਾ ਆ
ਜ਼ਿਆਦਾ ਹੁਣ ਇਹ ਵੀ ਲਾਸਟ ਈਅਰ ਵੀ ਆ we made profit on everything literally ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਕੀਤੀਆਂ ਲਾਈਕ ਸਟਾਕਸ ਐਂਡ ਸਟਫ ਦੇ ਆਰ ਆਲ ਡਾਊਨ ਇਹ ਨਹੀਂ ਮੈਂ ਕਹਿੰਦਾ ਕਿ ਡਾਊਨ ਨਹੀਂ ਹੈਗੀਆਂ ਮੋਸਟ ਆਫ ਜਿਹੜੀਆਂ ਜਿੱਦਾਂ ਟੈਸਲਾ ਹੋ ਗਿਆ ਗੂਗਲ ਹੋ ਗਿਆ ਐਮਾਜ਼ਨ ਹੋ ਗਿਆ ਐਪਲ ਹੋ ਗਿਆ all those investments are down wish I don't know how many stock I got like I got so much stock mostly I think 25-30% ਜਿਹੜਾ ਮੇਰਾ ਪੋਰਟਫੋਲੀਓ ਸਟਾਕ ਦਾ ਆ ਪ੍ਰੋਫਿਟ ਦੇ ਵਿੱਚ ਆ ਬਾਕੀ ਰੈਸਟ ਆਫ them are in loss so ਉਹ ਜਿਹੜਾ ਪੋਰਟਫੋਲੀਓ I will give a call next good couple of months ਕਿ ਦੇਖ ਕੇ ਡੇਟਾ ਜਿਹੜਾ ਕ੍ਰਿਸਮਸ ਦਾ ਡੇਟਾ ਲੰਘ ਜਾਂਦਾ ਆ and then see how the economies are working how the economies are opening from the especially this covid fear ਜਿਹੜਾ ਨਵਾਂ B7 variant ਆਇਆ it has made a panics in the market as well and I'm expecting market to react tomorrow that way as well with the panic ਕਿਉਂਕਿ ਚਾਈਨਾ ਦੇ ਵਿੱਚ ਬਹੁਤ ਵੱਧ ਰਿਹਾ ਆ ਤੇ ਇੰਡੀਆ ਦੇ ਵਿੱਚ ਵੀ ਥੋੜਾ ਵਧਣ ਲੱਗ ਪਿਆ ਈਵਨ ਵੱਧਦਾ ਵੀ ਨਹੀਂ ਹੈਗਾ ਇੰਨਾ ਜ਼ਿਆਦਾ ਪਰ ਦੇ ਸਟਾਰਟ ਪੈਨਿਕਿੰਗ ਮੋਰ ਹੁਣ ਯੂਕੇ ਦੇ ਵਿੱਚ ਵੀ ਸੇਮ ਹੀ ਆ ਸਾਨੂੰ ਇੱਥੇ ਕੋਈ ਰਿਸਟ੍ਰਿਕਸ਼ਨ ਨਹੀਂ ਕੋਈ ਰਿਕੁਆਇਰਮੈਂਟ ਨਹੀਂ ਤੁਸੀਂ ਮੈਡੀਸਨ ਤੁਸੀਂ ਤੁਹਾਡੀ ਵੈਕਸੀਨੇਸ਼ਨ ਲੱਗੀ ਆ ਜਾਂ ਨਹੀਂ ਲੱਗੀ ਤੁਹਾਡੇ ਕੋਈ ਟੈਸਟ ਨਹੀਂ ਇੱਥੇ ਹੈਗਾ ਫੇਰ ਵੀ ਦੁਨੀਆ ਇੱਥੇ ਰਹਿੰਦੀ ਹੈ ਇਸ ਕੰਟਰੀ ਦੇ ਵਿੱਚ you go to America, you go to Canada, you have to provide them proofs. ਹੋਰ ਕੰਟਰੀਆਂ ਦੇ ਵਿੱਚ ਵੀ ਇੰਡੀਆ ਵਾਲੇ ਤਾਂ ਦੇ ਸਟਾਰਟ ਇੰਟਰੋਡਿਊਸਿੰਗ ਰੈਂਡਮ 2% ਟੈਸਟਿੰਗ ਬੈਕ ਅਗੇਨ ਐਸ ਵੈਲ ਕਿ ਰੈਂਡਮ ਉਹਨਾਂ ਨੇ ਟੈਸਟਿੰਗ ਕਰਨੀ ਆ ਉੱਥੇ ਦਾ ਉਹ ਜਿਹੜੀਆਂ ਕੰਟਰੀਆਂ ਦੇ ਡੋਂਟ ਹੈਵ ਦੈਟ ਕਾਈਂਡ ਆਫ ਬ੍ਰੌਡ ਮਾਈਂਡਸੈਟ ਕਿ ਅਸੀਂ ਕੋਵਿਡ ਨਾਲ ਡੀਲ ਕਿੱਦਾਂ ਕਰਨਾ ਆ let people get affected with the covid let them have the immunity from the covid ਹੁਣ ਯੂਕੇ ਦੇ ਵਿੱਚ ਅਸੀਂ ਸਾਰੇ ਰਹਿੰਦੇ ਹੀ ਆ ਜਿਨ੍ਹਾਂ ਨੇ ਨਹੀਂ ਵੀ ਮੈਡੀਕੇਸ਼ਨ ਲਵਾਈ ਹੋ ਜਾਂ ਵੈਕਸੀਨੇਸ਼ਨ ਨਹੀਂ ਲਵਾਈ ਉਹ ਰਹਿੰਦੇ ਹੀ ਆ ਬਟ ਸੋਹਣੇ ਆ everybody is living properly ਹੈ ਨਾ ਕਿ ਇੱਥੇ ਤਾਂ ਕੋਈ ਮਾਸਕ ਦੀ ਵੀ ਰਿਕੁਆਇਰਮੈਂਟ ਨਹੀਂ ਹੈਗੀ ਤੁਹਾਨੂੰ ਛੁੱਟੀ ਨਹੀਂ ਕਰ ਸਕਦੇ ਤੁਸੀਂ ਜੇ ਤੁਹਾਨੂੰ ਕੋਵਿਡ ਹੋਇਆ ਯੂ ਕੈਨ ਜਸਟ ਵੇਅਰ ਅ ਮਾਸਕ ਐਂਡ ਗੋ ਟੂ ਯੂਰ ਵਰਕ ਐਂਡ ਸਟਫ ਤਾਂ ਇੱਥੇ ਨਾਰਮਲ ਲਾਈਫ ਹੈ ਸਾਰਿਆਂ ਨੂੰ ਪਰ ਏਸ਼ੀਅਨ ਕੰਟਰੀਆਂ ਦੇ ਵਿੱਚ ਹਾਲੇ ਵੀ ਬਹੁਤ ਪੈਨਿਕ ਹੈ ਐਂਡ ਦੈਟ ਪੈਨਿਕ ਕੈਨ ਡਰਾਈਵ ਦ ਮਾਰਕੀਟ ਬੈਡਲੀ UK ਮੈਨੂੰ ਸਮਝ ਨਹੀਂ ਲੱਗੀ ਤੁਹਾਡੀ ਕੀ ਤੁਸੀਂ ਪੁੱਛਣਾ ਚਾਹੁੰਦੇ ਆ ਨਾਰਮਲੀ ਮੈਂ ਜਿਹੜੇ ਸਟਾਕ ਬਾਈ ਕਰਨ ਦੇ ਲਈ ਮੈਂ ਟ੍ਰੇਡ 212 ਜ਼ਿਆਦਾ ਯੂਜ਼ ਕਰਦਾ ਹਾਂ ਜਿਹੜਾ ਟ੍ਰੇਡਿੰਗ ਆ ਟ੍ਰੇਡਿੰਗ ਦੇ ਲਈ ਵੀ ਯੂਜ਼ ਮੈਟਾ ਟ੍ਰੇਡਰ 5 ਹਾਂਜੀ you can 28 you can yeah sorry ਮੈਂ ਪਹਿਲਾਂ ਗਰੁੱਪ ਚ ਅਪਡੇਟ ਕੀਤਾ ਸੀਗਾ ਕਿ I'm not taking any more people but I can take now because so ਮੈਂ Zoom ਨੂੰ I'm going to do on Zoom so ਮੈਂ ਅੱਜ ਇੰਟਰਨੈਟ ਵੀ ਆਪਣਾ ਘਰ ਦਾ 1 GB ਅਪਗ੍ਰੇਡ ਕਰਾ ਲਿਆ ਆ so I can have over 100 people even in one meeting the only thing I was worrying ki having too many people maybe bringing me so many questions but I'm trying to get somebody on board with me to handle that extra work so anybody can book it now even though the website that sold out laga hoya hai but you can still reactivate the payment link so you can pay it and you can join the training and also I will be recording the training as well main oda bhi intizam kar liya record ਕਰਨ ਦਾ ਵੀ training so ਜਿਨ੍ਹਾਂ ਕੋ ਨਹੀਂ time ਹੋਏਗਾ ਜਾਂ ਜਿਹੜੇ commit ਨਹੀਂ ਕਰ ਸਕਦੇ constantly 8 hours of training they can watch recorded training as well after that Trade 212 is good app definitely, and it's registered with the FCA. Dogecoin, I'm expecting this coming year will be good for Dogecoin. Definitely, we're just waiting on a new CEO for the Twitter now. Because Twitter does need somebody very progressive mindset person. ਜਿਹੜਾ Elon Musk ਹੈ ਇਹ ਬਹੁਤ progressive mindset person ਹੈ ਇਹ businessman ਹੈ ਇਹਨੇ ਜੋ ਇਹਨੇ ਕਰਨਾ ਸੀ ਆ ਕੇ ਟਵਿੱਟਰ ਨੂੰ ਦੱਸ ਦਿੱਤਾ ਕਿ ਆਮ ਅ ਬਿਜ਼ਨਸਮੈਨ ਆਮ ਨਾਟ ਹੇਅਰ ਟੂ ਪਲੇ ਗੇਮਸ ਲੈਟਸ ਗੈਟ ਰਿਡ ਆਫ ਸਟਾਫ ਲੈਟਸ ਮੇਕ ਸਮ ਪ੍ਰੋਫਿਟਸ ਲੈਟਸ ਮੇਕ ਸਮ ਮਨੀ so now he done the initial trigger so now he's waiting for somebody to come on board and drive that company forward so then he can concentrate on Tesla and SpaceX and I'm expecting SpaceX to do IPO either coming year or year after Analyze news ਨੂੰ ਇੱਦਾਂ ਹੀ ਕਰਨਾ ਹੁੰਦਾ ਆ ਕਿ you have to see the investing.com calendar
ਜਿਹੜੀ ਇਕੋਨਮੀ ਨਿਊਜ਼ ਆਉਂਦੀ ਹੁੰਦੀ ਆ, ਤੇ ਯੂ ਹੈਵ ਟੂ ਵਾਚ ਦ ਇਕਨੋਮਿਕ ਇਨਵੈਸਟਿੰਗ ਵੈਬਸਾਈਟਸ, ਜਿੱਦਾਂ investing.com ਉਹਨਾਂ ਦੀ ਨਿਊਜ਼ ਹੁੰਦੀ ਆ। ਚਾਈਨਾ ਦੇ ਵਿੱਚ ਸਪੈਸ਼ਲੀ ਕੋਵਿਡ ਦੇ ਵਿੱਚ ਕੀ ਹੋ ਰਿਹਾ, ਲੋਕਡਾਊਨਸ ਲੱਗ ਰਹੇ ਆ, ਕਿਉਂਕਿ ਜਦੋਂ ਇਦਾਂ ਦੀ ਨਿਊਜ਼ ਆਉਣ ਲੱਗ ਪੈਂਦੀਆਂ, ਸਪੈਸ਼ਲੀ ਹੁਣ ਇੰਡੀਆ ਤੋਂ ਨਿਊਜ਼ ਆ ਰਹੀ ਆ ਕਿ ਲੋਕਡਾਊਨ ਲੱਗ ਰਿਹਾ ਇੰਡੀਆ ਦੇ ਵਿੱਚ ਵੀ। Not lockdown, sorry. They start activating the airport testing again in India. ਤੇ also they start putting people ਕਿ ਉੱਥੇ ਮਾਸਕ ਲਾਉਣੇ ਆ ਲੋਕਾਂ ਨੇ, ਜਾਂ ਜੇ ਉਹ I think coming few weeks they might restrict the big events in India as well, ਤੇ public gathering and stuff like that. So ਉਹ ਸਾਰਾ ਨੈਗੇਟਿਵ ਇਫੈਕਟ ਹੀ ਹੋਣਾ ਮਾਰਕੀਟ ਦੇ ਉੱਤੇ ਉਸ ਨਿਊਜ਼ ਦਾ। Long term good. Apple stock long term I'm very bullish about it. ਕਿਉਂਕਿ ਜਿੰਨੀ ਵੀ ਡਿਪ ਲੈਣੀ ਸੀਗੀ ਇਹ ਐਪਲ, ਟੈਸਲਾ, ਐਮਾਜ਼ਨ, Google, I think they are already on those levels now. So from here on, I'm just expecting them to be growing back. Good evening, Nick. Sorry, guys. I got messages on, like, I got 3 screens on front of me, so bear with me. If I don't read anybody's message, I'm not ignoring anyone. So just send me message again. Yeah, Interactive Broker, I think they work for Canada. They're very good for ETFs and stuff, because only fees nahi I think on the Interactive Broker, the ETFs they. Lucid is good for long term. We're watching Lucid. Obviously, they're growing nicely, slowly and steady. So Lucid is doing well, definitely. Neo, again, Chinese company. I have been warning away, about Chinese companies, even though Neo is supported by Chinese government, but still ਕਾਫੀ ਇਨਵੈਸਟਰ ਜਿਹੜੇ ਆ ਉਹ Neo ਦੇ ਵਿੱਚੋਂ ਨਿਕਲ ਗਏ ਆ because of ਜਿਹੜਾ ਉਹ ਪ੍ਰੈਜ਼ੀਡੈਂਟ ਉਹਨਾਂ ਦਾ ਦੁਆਰਾ ਬਣ ਗਿਆ ਸੀਗਾ, because most investors believe ਕਿ ਜਿਹੜਾ ਇਹ president ਹੈ, current president in China, he's not a popular guy towards growing the market. He's just like a ਜਿਹੜਾ American president ਆ, he's just exactly similar to that. These two people are not good for the markets. They're not. They just think about themselves, the Congress and their own pockets. No worries, Odi. Bill, ਹਾਂਜੀ, Tesla will pick up, I believe. Obviously, it's a matter of time. ਤੇ ਹਲੇ ਓਬਵੀਅਸਲੀ ਸਾਰੀਆਂ ਦੁਨੀਆ ਦੀਆਂ ਕੰਪਨੀਆਂ ਸਟਰਗਲ ਕਰ ਰਹੀਆਂ, ਸੋ ਇਹ ਨਹੀਂ ਕਿ ਇਹ ਮਾਰਕੀਟ ਕੋਈ ਡੈਡ ਹੋ ਜਾਣੀ ਹੈ ਜਾਂ ਇਹ ਮਾਰਕੀਟ ਨੂੰ ਲੱਭਣਾ ਨਹੀਂ ਕਿਤੇ ਕੱਲ ਨੂੰ ਜਾਂ ਕਿੱਦਾਂ। ਈਵਨ ਦੋ ਇਨੀਸ਼ੀਅਲੀ ਇਫ ਵੀ ਸੀ ਐਨੀ ਡ੍ਰੌਪ ਕਮਿੰਗ ਪਰ ਈਵੀ ਮਾਰਕੀਟ ਆਈ ਥਿੰਕ 2030 ਯੂਕੇ ਦੇ ਵਿੱਚ ਜਦੋਂ ਪੈਟਰੋ ਕਾਰਾਂ ਵਿਕਣੀਆਂ ਬੰਦ ਹੋ ਜਾਣੀਆਂ ਆ, the getting into EV market now, and if that EV company survives by 2030, we will see a huge boost in UK sales. Already 5% 5 ਤੋਂ 10% ਜਿਹੜੀਆਂ ਸੇਲਸ ਹੈ, ਕਾਰ ਸੇਲਸ, EV ਸੇਲਸ ਹੈ, ਮੋਸਟਲੀ ਆਲ ਅਰਾਊਂਡ ਜਿਹੜੀਆਂ ਵੱਡੀਆਂ ਕੰਟਰੀਆਂ ਆ, ਪ੍ਰੋਗਰੈਸਿਵ ਕੰਟਰੀਆਂ ਆ। Believe lost means are you trading or are you investing? Because Tesla ਦਾ stock ਜੇ trade ਕਰਦੇ ਆ ਤਾਂ I won't even recommend trade any stock unless you facing the earnings. ਮੈਂ ਸਿਰਫ ਉਹ trade ਉਦੋਂ ਹੀ ਕਰਦਾ ਕੋਈ ਵੀ stock ਜਦੋਂ ਹੁੰਦਾ ਹੈ ਜਦੋਂ ਮੈਂ earnings ਹੋਣੀਆਂ ਕਿਸੇ ਵੀ stock ਦੀਆਂ। ਜਦੋਂ earnings ਨਹੀਂ ਹੁੰਦੀਆਂ I don't trade that stock, then I just buy normal. Xpeng definitely, obviously it's same as Neo. They have launched flying car or something, but I'm not very impressed with that. ਉਹ ਪਤਾ ਕੀ ਕਰੀ ਜਾਂਦੇ ਆ flying car ਦੇ ਨਾਂ ਦੇ ਉੱਤੇ, ਉਹ ਡਰੋਨਾਂ ਨੂੰ ਵੀ ਵੱਡੇ ਕਰੀ ਜਾ ਰਹੇ ਆ, drones ਨੂੰ ਵੱਡੇ ਕਰਕੇ ਉਹ ਬਸ ਉਹਨਾਂ ਨੂੰ ਕਾਰਾਂ ਦਾ ਨਾਂ ਦੇਈ ਜਾ ਰਹੇ ਆ, but they're not looking at it ਕਿ progressive mindset ਜਿਹੜਾ ਆ, these cars are not practical, having those rotators ਚਾਰੇ ਪਾਸੇ, ਉਹ rotator ਜਿਹੜੇ ਉਹਦੇ ਬਣੇ ਹੁੰਦੇ ਪੱਖੇ, they're very dangerous having them all on 4 sides. ਤੁਸੀਂ ਵਿੱਚ cabin ਦੇ ਬੈਠੇ ਆ, 4 ਤੁਹਾਡੇ 8 fans around you, and those blades are very sharp. ਕੋਈ ਵੀ accident ਹੋ ਸਕਦਾ ਆ। Obviously they must have put some protection on and stuff. cabin ਹੋ ਸਕਦਾ very strong ਹੋਵੇ, ਪਰ ਜਿਹੜੀਆਂ flying cars ਆ ਇਹਨਾਂ ਦੇ ਹੱਲੇ ਜਿੰਨਾ ਚਿਰ ਆਪਾਂ practically ਇਹਨਾਂ ਨੂੰ face ਨਹੀਂ ਕਰਦੇ ਕਿ ਇਹ ਕਿੱਦਾਂ actually practically apply ਹੋਣੀ ਆ, ਕਿੱਦਾਂ fly ਹੋਣੀ ਆ, ਕਿੱਦਾਂ ਇਹਨਾਂ ਨੂੰ route ਮਿਲਣੇ ਆ,
not everybody can buy flying car, and ਕਿੱਦਾਂ ਦੀ training involved ਹੋਣੀ ਆ, are they going to be the auto flying, ਜਾਂ it will be pilot control, ਕਿੱਦਾਂ ਹੋਣੀ ਆ? ਹਲੇ ਤੱਕ ਕੋਈ ਇੱਕ ਕਾਰ, ਇੱਕ ਕੰਪਨੀ ਮੈਂ ਦੇਖੀ, ਮੈਨੂੰ ਨਾਂ ਨਹੀਂ ਯਾਦ ਉਹ, that's the only car flying car I've seen so far practical, ਜਿਹੜੀ ਆ ਉਹਨਾਂ ਦੇ ਉਹਦੇ ਵਿੱਚ jet engines ਲੱਗੇ ਹੋਏ ਆ. So basically jet engines, they don't produce that much danger as comparing to the ਜਿਹੜੇ ਉਹ ਬਲੇਡ ਵਾਲੀਆਂ ਮੋਟਰਸ ਹੁੰਦੀਆਂ. So I think I'm looking towards seeing the companies producing cars with the jet engines. All flying cars ਜਿਹੜੀਆਂ ਆ, they will be the real ones in the future, but not the one with these fans. No, ਇਹ ਕੋਈ practical ਕਾਰਾਂ ਨਹੀਂ ਹੈਗੀਆਂ, they quite dangerous. It's okay, ਬਲਦੀਪ, ਜੇ ਤੁਸੀਂ ਬਾਈ ਕੀਤੇ ਆ 250 ਤਾਂ don't worry, hold on to it. ਜੇ ਇਸ ਲੈਵਲ ਤੇ ਟੈਸਲਾ ਹੈਗੀ ਆ, it's okay, everybody suffered, not just you only, ਬਲਦੀਪ. ਮੇਰਾ ਆਪ ਦਾ ਵੀ ਸਟਾਕ ਡਾਊਨ ਹੈ ਟੈਸਲਾ ਦੇ ਵਿੱਚ. ਸੋ I bought it when it was on 180 190 ਤੇ ਡ੍ਰੌਪ ਹੋਇਆ ਸੀ. ਮੈਂ ਉਦੋਂ ਬਹੁਤ ਬਾਈ ਕੀਤਾ ਸੀਗਾ, thinking it will go back up now, but look, it's on 220, and I'm waiting for it to ਇਹ 120 zone now. So ਜਦੋਂ steady ਹੋ ਗਿਆ, I will be buying more and making the money from there. Investor market ਇਦਾਂ ਹੀ ਹੁੰਦੀ ਆ. It's not about you have to be here for long term. ਇਦਾਂ ਨਹੀਂ ਕਿ ਆਪਾਂ 1-2 ਮਹੀਨੇ ਸੋਚ ਕੇ, 1 ਸਾਲ ਸੋਚ ਕੇ, 2 ਸਾਲ ਸੋਚ ਕੇ ਦੇਖ ਲਈ ਕਿ ਬਹੁਤ ਸਾਰਾ ਪ੍ਰੋਫਿਟ ਬਣ ਜਾਣਾ. ਹਾਂ, ਸਮਟਾਈਮ ਯੂ ਗੈਟ ਲੱਕੀ, ਕਿ ਲੱਕੀ ਤਾਂ ਨਹੀਂ ਮੈਂ ਕਹਿੰਦਾ ਹੁੰਦਾ, that's not a word in investment market, ਪਰ I would say ਕਿ ਜਿਹੜਾ ਮਾਰਕੀਟਸ ਜਿੱਦਾਂ ਫੰਕਸ਼ਨ ਕਰਦੀਆਂ, ਮਾਰਕੀਟਸ ਨੂੰ ਐਨਾਲਾਈਜ਼ ਕਿੱਦਾਂ ਕਰੀਦਾ ਆ, ਹਨਾ, ਤੇ ਵੱਡੇ ਐਨਾਲਿਸਟ ਸਟਰੋਂਗ ਹੁੰਦੇ ਆ, ਹੋ ਜਾਂਦੇ ਆ. ਇਹਦੇ 'ਚ ਕੋਈ ਪ੍ਰਿਡਿਕਟ ਨਹੀਂ ਕਰ ਸਕਦਾ ਮਾਰਕੀਟ ਨੂੰ 100% ਕੋਈ ਵੀ, but as long as you have that open mind, ਉਹ ਮਾਈਂਡ ਦੇ ਵਿੱਚ ਉਹਨਾਂ ਗੈਪ ਰੱਖੀਦਾ ਹੁੰਦਾ ਸੋਚਣ ਦਾ, ਕਿ ਪੈਨਿਕ ਨਹੀਂ ਹੋਈਦਾ ਹੁੰਦਾ, ਕਿਉਂਕਿ ਜਦੋਂ ਅਸੀਂ ਪੈਨਿਕ ਹੁੰਦੇ ਹਾਂ, ਅਸੀਂ ਉਦੋਂ ਰੋਂਗ ਡਿਸੀਜ਼ਨ ਬਣਾਉਂਦੇ ਹਾਂ ਇਨਵੈਸਟਮੈਂਟ ਮਾਰਕੀਟ ਦੇ ਵਿੱਚ. ਐਂਡ ਦਿਸ ਇਜ਼ ਵੇਅਰ ਜਿਹੜਾ ਵਾਰਨ ਬਫੇ ਦਾ ਇੱਕ ਫੇਵਰਟ ਕੋਟ ਆ, ਉਹ ਕਹਿੰਦਾ ਹੁੰਦਾ ਕਿ ਜਿਹੜੀ ਇਨਵੈਸਟਮੈਂਟ ਮਾਰਕੀਟ ਹੈ, it's not actually you investing money into anything. Investment market is the investment market is transferring money. It's a market for transferring money from impatient people to patient people. So ਜਿਹੜੇ ਲੋਕੀ ਪੇਸ਼ੈਂਸ ਵਾਲੇ ਆ, ਤੇ ਜੇ ਉਹਨਾਂ ਕੋਲ ਪੈਸਾ ਜਾਂਦਾ ਹੈ ਇੰਪੇਸ਼ੈਂਸ ਕੋਲ, ਲੋਕਾਂ ਕੋਲੋਂ. ਸੋ ਇਨਵੈਸਟਮੈਂਟ ਮਾਰਕੀਟ ਜਿਹੜੀ ਐਕਚੁਅਲੀ ਡੈਫੀਨੇਸ਼ਨ ਇਹ ਆ. So if you are in the investment market, make sure you are in for long term. You are in for 3-4 years, 5 years, long term outlook, and always have a capacity to not to just carry on buying new stock. Always have a capacity to analyze ਜਿਹੜਾ current portfolio ਹੁੰਦਾ ਤੁਹਾਡਾ. Current portfolio ਹੁੰਦਾ, ਜੇ ਤੁਸੀਂ 50% loss ਜਾ ਰਹੇ ਹੋ ਜਾਂ 60% stock down ਹੋ ਗਿਆ, you can average it down if you looking at it ਕਿ market ਹੁਣ ਥੋੜੀ ਵਧੀਆ ਹੋ ਗਈ ਆ, ਲਾਸਟ 1-2 ਮਹੀਨੇ ਤੋਂ ਮਾਰਕੀਟ ਵਧੀਆ ਰਿਐਕਟ ਕਰ ਰਹੀ ਆ, ਤੁਸੀਂ ਉਹਨੂੰ ਸਟਾਕ ਨੂੰ ਐਵਰੇਜ ਡਾਊਨ ਕਰਕੇ ਉੱਥੇ ਜ਼ਿਆਦਾ ਪ੍ਰੋਫਿਟ ਬਣਾ ਸਕਦੇ ਆ ਐਕਚੁਅਲੀ. Next year, I think March, April, May, June, these 4 months will be crucial. ਇਹਨਾਂ ਦਾ ਡੇਟਾ 4 ਮਹੀਨਿਆਂ ਦਾ ਬਹੁਤ ਕ੍ਰੂਸ਼ਲ ਹੋਣਾ ਆ. ਇਟ ਵਿਲ ਡਿਫਾਈਨ ਦ ਵਰਲਡ ਇਕੋਨਮੀ, ਕਿ ਮਾਰਕੀਟ ਜਿਹੜੀਆਂ ਇਕੋਨਮੀਜ਼ ਕਿੱਧਰ ਨੂੰ ਜਾ ਰਹੀਆਂ. ਈਵਨ ਦੋ ਜਨਵਰੀ ਫਰਵਰੀ ਦੀਆਂ ਵੀ ਫਿਗਰਸ ਜਿਹੜੀਆਂ ਹੁੰਦੀਆਂ, ਇਹ ਮੋਸਟਲੀ ਮੈਨੀਪੂਲੇਟਡ ਹੁੰਦੀਆਂ ਡਿਊ ਟੂ ਕ੍ਰਿਸਮਸ ਸੇਲਸ ਐਂਡ ਸਟਫ ਅਰਾਊਂਡ ਦ ਵਰਲਡ. ਕਾਫੀ ਲੋਕੀ ਪੈਸਾ ਸਪੈਂਡ ਕਰਦੇ ਆ, ਕ੍ਰਿਸਮਸ ਹੌਲੀਡੇਜ਼ ਹੁੰਦੇ ਆ ਐਂਡ ਆਲ ਦੈਟ. ਪਰ ਜੇ ਇਹ ਜਨਵਰੀ ਫਰਵਰੀ ਦੀਆਂ ਫਿਗਰਾਂ ਵੀ ਬੈਡ ਆਈਆਂ, ਮੀਨਸ ਕਿ ਪੀਪਲ ਹੈਜ਼ਨਟ ਸਪੈਂਡ ਦੈਟ ਮਚ ਮਨੀ ਐਜ਼ ਗਵਰਨਮੈਂਟਸ ਵਰ ਐਕਸਪੈਕਟਿੰਗ, ਜਾਂ ਕੰਪਨੀਆਂ ਐਕਸਪੈਕਟ ਕਰ ਰਹੀਆਂ ਸੀਗੀਆਂ, ਦੈਟ ਵਿਲ ਬੀ ਦ ਰੀਅਲ ਬੈਡ ਸਾਈਨ ਫॉर ਦ ਨੈਕਸਟ ਈਅਰ. ਪਰ ਜੇ ਇਹ ਡੇਟਾ ਗੁੱਡ ਆਇਆ, ਪਰ ਇਹਦਾ ਮਤਲਬ ਇਹ ਨਹੀਂ ਕਿ ਪੋਜ਼ਿਟਿਵ ਰਹੂਗਾ ਅਗਲਾ ਈਅਰ. ਫੇਰ ਵੀ ਹੈਵ ਟੂ ਕਾਮ ਐਂਡ ਵੀ ਹੈਵ ਟੂ ਵੇਟ ਫॉर 4 ਮਹੀਨੇ, ਮਾਰਚ ਤੋਂ ਬਾਅਦ 4 ਮਹੀਨੇ, ਜੂਨ ਜੁਲਾਈ ਤੱਕ ਵੇਟ ਕਰਨਾ, ਉਹਦਾ ਡੇਟਾ ਦੇਖਣਾ ਕਿ ਕਿੱਦਾਂ ਡੇਟਾ ਹੁੰਦਾ. ਇਜ਼ ਦੈਟ ਆਲ ਕਮਿੰਗ ਨੈਗੇਟਿਵ ਫਰੋਮ ਆਲ ਅਰਾਊਂਡ ਦ ਵਰਲਡ, ਕਿੱਦਾਂ ਵੱਧ ਰਿਹਾ ਆ, ਇਕੋਨਮੀਜ਼ ਵੱਧ ਰਹੀਆਂ, ਕੋਵਿਡ ਕਿੱਦਾਂ ਪਰਫੋਰਮੈਂਸ ਹੋ ਰਹੀ ਹੈ ਚਾਈਨਾ ਦੀ ਸਪੈਸ਼ਲੀ, ਕਿਉਂਕਿ ਮੋਸਟ ਸਾਰੇ ਜਿਹੜੀ ਮਾਰਕੀਟ ਹੈ ਉਹ ਚਾਈਨਾ ਦੀ ਬੈਡ ਪਰਫੋਰਮੈਂਸ ਕਰਕੇ ਵੀ ਡਰਿਵਨ ਆ, ਬੇਅਰ ਮਾਰਕੀਟ. So bull market ਦਾ ਵਾਪਸ ਆਉਣਾ, it all depend on China as well. It's not just on America only, it's on China, India, big economies, ਕਿ ਇਹ ਇਕੋਨਮੀਆਂ ਕਿੱਦਾਂ ਪਰਫਾਰਮ ਕਰ ਰਹੀਆਂ ਵਾਪਸ ਆਉਣ ਲਈ ਮਾਰਕੀਟ ਦੇ ਵਿੱਚ. ਐਵਰੇਜ ਡਾਊਨ ਇਟਸ ਅ ਸਿੰਪਲ. ਸੋ ਜੇ ਤੁਸੀਂ 200 ਦੇ ਉੱਤੇ ਸਟਾਕ ਬਾਈ ਕੀਤਾ, ਜੇ ਤੁਸੀਂ ਮੰਨ ਲਓ 200 ਪਾਉਂਡ ਦੇ ਵਿੱਚ ਤੁਸੀਂ 50 ਸ਼ੇਅਰ ਬਾਈ ਕੀਤੇ ਆ,
ਰਾਈਟ। ਹੁਣ ਜੇ ਤੁਹਾਡੇ ਸ਼ੇਅਰ ਜਿਹੜੇ ਆ ਉਹ ਡਾਊਨ ਹੋ ਗਏ, ਹੁਣ 50% ਡਾਊਨ ਆ, ਸੋ ਨਾਓ ਦੇ ਗੋ 100 ਪਰ ਸ਼ੇਅਰ ਪ੍ਰਾਈਸ ਹੈ ਨਾ, ਸੋ ਤੁਹਾਡਾ 50% ਪੋਰਟਫੋਲੀਓ ਡਾਊਨ ਆ ਉੱਥੋਂ। ਨਾਓ ਯੂ ਕੈਨ ਬਾਈ ਅਨਦਰ 50 ਸ਼ੇਅਰਸ ਐਂਡ ਯੂ ਬਾਇੰਗ ਇਟ ਔਨ ਹਾਫ ਪ੍ਰਾਈਸ, ਹੈ ਨਾ। ਸੋ ਉਹਦੇ ਨਾਲ ਕੀ ਹੁੰਦਾ ਕਿ ਤੁਹਾਡੀ ਜਿਹੜੀ ਐਵਰੇਜ ਪ੍ਰਾਈਸ ਹੈ ਜਿਹੜੀ ਉਹ 200 ਤੋਂ ਘੱਟ ਕੇ, ਜਿਹੜਾ ਕਿਉਂਕਿ ਤੁਹਾਡੇ ਕੋਲ ਪਹਿਲੇ ਵੀ 50 ਆ, 50 ਤੁਸੀਂ 200 ਤੇ ਬਾਏ ਕੀਤੇ ਆ, 50 ਤੁਸੀਂ 100 ਤੇ ਬਾਏ ਕੀਤੇ ਆ ਹੁਣ, ਤੇ ਤੁਸੀਂ ਉਹਦੀ ਐਵਰੇਜ ਪ੍ਰਾਈਸ ਜਿਹੜੀ 175 ਤੇ ਆ ਜਾਣੀ ਆ। ਸੋ ਇਸ ਕਰਕੇ ਹੁਣ ਜਦੋਂ ਸਟਾਕ ਵਾਪਸ 180 ਤੇ ਗਿਆ, 190 ਤੇ ਗਿਆ, ਸੋ ਯੂ ਕੈਨ ਸੈਲ ਇਟ ਆਲ ਦਾ ਸਟਾਕ, ਜਿਹੜਾ ਪਹਿਲਾਂ ਬਾਏ ਕੀਤਾ ਸੀ ਉਹ ਘਾਟੇ 'ਚ, ਤੇ ਜਿਹੜਾ ਬਾਅਦ ਵਿੱਚ ਬਾਏ ਕੀਤਾ ਸੀ ਉਹਨੂੰ ਪ੍ਰੋਫਿਟ ਦੇ ਵਿੱਚ। ਸੋ ਦੈਟਸ ਹਾਊ ਵੀ ਮੇਕ ਦ ਮਨੀ। ਈਵਨ ਦੋ ਜਦੋਂ ਬਹੁਤ ਕਨਫਰਮ ਨਿਊਜ਼ ਹੁੰਦੀ ਹੈ ਮਾਰਕੀਟ ਦੇ ਵਿੱਚ ਕਿ ਮਾਰਕੀਟ ਇਜ਼ ਰੀਅਲੀ ਗੋਇੰਗ ਟੂ ਡੂ ਵੈਲ, ਤੇ ਆਹ ਸਟਾਕ ਜਿਹੜਾ ਬਹੁਤ ਵਧੀਆ ਕਰ ਰਿਹਾ, ਸਮਟਾਈਮ ਰੈਦਰ ਦੈਨ ਬਾਇੰਗ ਦ ਸੇਮ ਕੁਆਂਟੀਟੀ ਆ ਬਾਈ ਦ ਡਬਲ ਕੁਆਂਟੀਟੀ, ਈਵਨ ਮੋਰ ਦੈਨ ਡਬਲ ਦ ਕੁਆਂਟੀਟੀ, ਸੋ ਆਈ ਕੈਨ ਮੇਕ ਦ ਮੋਰ ਮਨੀ ਐਜ਼ ਸਟਾਕ ਗੋਇੰਗ ਅਪ। ਕਿਉਂਕਿ ਲੋਅਰ ਪ੍ਰਾਈਸ ਤੇ ਜਿੰਨਾ ਸਟਾਕ ਬਾਈ ਕਰਦੇ ਆ ਉਹ ਉਨੀ ਹੀ ਜ਼ਿਆਦਾ ਐਵਰੇਜ ਪ੍ਰਾਈਸ ਥੱਲੇ ਲੈ ਆਉਂਦਾ ਆ। OCGN, I'm not really a big fan of OCGN. ਮੈਂ ਲਾਸਟ ਈਅਰ ਈਅਰ ਬਿਫੋਰ ਮੈਂ ਸਾਰਾ ਪੈਸਾ ਕੱਢ ਲਿਆ ਸੀ OCGN ਤੋਂ। I haven't really, ਜਦੋਂ ਇੱਕ ਵਾਰੀ ਫੇਕ ਆਈ ਸੀ ਨਾ ਇਹਦੇ ਚ ਹਾਈਪ, ਫੇਕ ਬ੍ਰੇਕਡਾਊਨ ਹੋਇਆ ਸੀਗਾ, ਉਸ ਤੋਂ ਬਾਅਦ I never invested in OCGN. OCGN still they're still struggling to get approvals and all that sort of things. So okay guys, I'm gonna go offline now. ਮੈਂ ਆਪਣਾ ਗਲਾ ਬਚਾ ਲਵਾਂ, ਹੁਣ ਮੇਰੀ 2 ਦਿਨ ਬਾਅਦ ਟ੍ਰੇਨਿੰਗ ਆ, ਮੈਨੂੰ ਉੱਥੇ ਵੀ 2 ਦਿਨ ਬੋਲਣਾ ਪੈਣਾ ਆ। ਸੋ I had to really get some honey and ਕੀ ਕਹਿੰਦੇ ਆ, ਹਨੀ ਤੇ ਅਦਰਕ ਦੀ ਹੁੰਦੀ ਆ ਮਲੱਠੀ ਜੀ, ਕੀ ਸਾਦੇ ਹੁੰਦੇ ਆ ਖੰਘ ਲਈ। Okay guys, okay, take care guys, thank you.